ਸਰਪੰਚ ਨੇ ਤੇ ਕਹਿਤਾ ਤੁਸੀਂ ਦੱਸੋ ਮਾੜਾ ਜਿਹਾ ਆਜੋ ਫਿਰ ਤੇ ਬੰਬ ਵੀਰ ਵੀ ਆ ਗਿਆ ਤੇ ਕਹਿੰਦੇ ਵੀਲ ਸਲਵ ਹਾਏ ਹਾਏ ਕਿਹੜਾ ਪੋਸ਼ਨ ਨੂੰ ਕਿਦਾਂ ਆਉਂਦਾ ਹੀਟਰ ਸੋਚਦੇ ਭਰਾਵਾਂ ਨੇ ਫੋਲੋ ਕਰਨਾ ਨਾਲ ਕਰ ਲਿਓ ਕਿਉਂਕਿ ਹੁਣ ਅਸੀਂ ਉਹ ਇੱਥੇ ਨਹੀਂ ਸ਼ਦਾਨੀ ਕਰਨੀ ਧਿਆਨ ਨਹੀਂ ਦੋ ਚੱਲ ਵੇ ਭਾਈ ਚੱਲੀਏ ਕਿਉਂ ਤੇ ਜੇ ਕਿੱਲੀ ਉਧਰ ਹੈ ਵੇਖ ਲੈ ਜੇ ਬਣਦੀ ਗੱਲ ਤੇ ਬੰਦੇ ਆ ਗਏ ਤੇ ਪੁੱਛ ਲੈਣਾ ਵੀ ਸਰਪੰਚਾ ਬੈਠ ਸਿਰਫ ਇੱਕੋ ਗੱਲ ਮਾੜੀ ਥਾਰ ਦੇ ਕੇ ਜਿਹੜਾ ਇੰਸਟਾਗ੍ਰam ਤੇ ਵੇਖ ਕੇ ਦੱਸਿਓ ਮੜਾ ਜਿਆ ਉਹ ਮਸ਼ਹੂਰੀ ਆ ਗਈ ਮਸ਼ਹੂਰੀ टेंशन ले गया कुछ नहीं था मैंने फिर फिगर लग गया फिगर हो गया मतलब कि तेरा खून कितना कट गया भाजी नासी कट गया खून मेरा दस ग्राम रह गया कि 10 ग्राम 16 ग्राम खून था 6 ग्राम खून उड़ गया 6 ग्राम पता नहीं मैंने समझ नहीं लगी मैं सरसों ही टेस्ट कराए परसों 10 ग्राम खून आया सारा तो यह हजे वजह नहीं पता घटा कड़ी गलों बस एक दवाई लिया वेखन तुम कि लगना कि मूह कि ला लिया भी बड़ा पानी कि खून आना खून नहीं ला लेना ला माता अदों महीना फिर एक नहीं फिक्र कहता करना मैं टेंशन कहती टेंशन कोई भी नहीं है मैं भी मित्रा गुरु महाराज दर्शन मिले आप कर रहे थे गए भी तुर के है ना सवेरे सवेरे उठाया मैं उठ के नहा धो के गुरी भी बिठा गया ਇਹ ਮੇਰੇ ਸਾਹ ਨਾਲ ਤਿਆਰ ਕਰੋ ਕੇ ਬੈਠੇ ਜਿਮ ਜਾਣ ਨੂੰ ਪਰ ਜਿਮ ਜਾਣ ਤੋਂ ਪਹਿਲਾਂ ਆਪਾਂ ਜੀ ਰੇਤਾ ਦਾ ਟਾਲਾ ਕਿ ਲਿਆ ਕੇ ਸੁੱਟਣਾ ਤੇ ਉਸ ਤੋਂ ਬਾਅਦ ਜਿਮ ਜਾਵਾਂਗੇ ਕੀ ਗੱਲ ਹੋਈ ਆ ਕੀ ਕਹਿੰਦਾ ਏ ਇਹਨੇ ਥੋੜੀ ਦੇਣਾ ਸਾਲਾ ਦੋ ਦਿਨ ਮੱਝਾਂ ਦਿੰਦੀਆਂ ਵਾ ਇਹ ਤਾਂ ਆਪਣੇ ਪਾ ਕੇ ਜਾਂਦਾ ਵਾ ਹੈ ਉਹ ਜਿਹੜੇ ਲਾਂਬੇ ਬੜੇ ਆਉਂਦੇ ਗੁਰੂਆ ਕਿ ਉਹਦਾ ਕੀ ਜਾਂਦੇ ਕਰਦੇ ਸਾਡੇ ਖਰਾਬੀ ਤੂੰ ਕਰਨ ਦੇ ਉਹ ਜਿਹੜੀ ਨਿੱਕੀ ਮਾਤਾ ਨਹੀਂ ਸਾਡੀ ਜਿਹੜੀ ਆਉਂਦੀ ਆ ਉਹ ਗੁਰੂਆ ਨੇ ਕੜਿੰਗੜੀ ਮਾਰੀਆਂ ਤੈਨੂੰ ਉਹਨੇ ਛੱਡਣਾ ਤੈਨੂੰ ਦੱਸਾਂ ਮੈਂ ਕਿਦਾਂ ਕਰੀਏ ਫਿਰ ਟਰਾਲਾ ਨਾਲ ਲੈ ਜਾਈਏ ਨਾਲ ਗੱਡੀ ਲੈ ਜਾਂਦੇ ਪਰਾਂ ਫਿਰ ਉੱਥੋਂ ਐਦਾਂ ਸਹੀ ਉੱਥੇ ਬਹਿਣਾ ਬਣਾ ਕਰੀ ਜੀ ਆਪਾਂ ਰੇਤ ਲੈ ਕੇ ਆਉਣੀ ਹੈ ਟਰਾਲਾ ਇੱਕ ਤੇ ਟਰਾਲਾ ਨਾਲ ਲੈ ਜਾਂਦੇ ਉੱਥੇ ਲਾ ਕੇ ਤੇ ਪਰਾਂ ਜਿਮ ਲਾਵਾਂਗੇ ਆਓ ਚਲੀ ਖਾਈ ਪੀ ਕੁਝ ਤੇ ਨਿਕਲੀਏ ਅੱਜ ਦੇ ਵੀਲ ਵੀ ਪਵਾ ਕੇ ਲਿਆਉਣੇ ਆ ਵੀਰੇ ਮੇਰੇ ਉਹ ਵੀਲ ਵੀ ਕੰਮ ਬੜੇ ਕਰਨ ਵਾਲੇ ਆ ਬਸ ਇਹ ਹੈ ਕਿ ਨਾਲ ਨਾਲ ਕਰੀ ਜਾਂਦੇ ਆ ਤੇ ਨਾਲ ਨਾਲ ਤੁਰੇ ਫਿਰਦੇ ਰਹਿਣਾ ਆਪਾਂ ਥਾਰ ਚ ਥਾਰ ਲੈ ਜਾਂਦੇ ਆ ਤੇ ਆਪਣਾ 8 ਕਿਲੋਮੀਟਰ ਹੁੰਦਾ ਹੈ 8 ਕਿਲੋਮੀਟਰ ਆਹ ਤੇਲ ਮੈਂ ਥੜੀ ਪਾਉਣਾ ਉਹ ਗੱਲ ਜਿਹਨੂੰ ਮੁੱਕ ਜਾ ਦੋ ਮੈਂ ਕਿਹਦਾ ਰਹਿ ਗਈ ਤਾਂ ਰਾਜ ਨਾ ਮੈਨੂੰ ਨਾ ਕਹੀਂ ਬਾਅਦ ਚ बिस्कुट खाने जी करा मुंडे को बिस्कुट नहीं खवा कि लगे ओके रिपोर्ट है ना रात आए नाल दे बंदे लाला साहब का सारा डब्बा खादा गया सारा ही स्वाद ही बड़े की करिए कहते कितों मिलते हैं आप तैयार करवाई दे स्वाद नहीं ज्यादा खा ले गर्मी लगती ਇੱਦਾਂ ਮਰਨਾ ਆਇਆ ਸਾਲਿਆ ਇੱਕ ਵਾਰ ਮੈਂ ਮੀਵਨ ਸਕੂਲੇ ਪੜਦਾ ਨਹੀਂ ਤੇ ਮੈਂ ਵੀ ਸ਼ੇਕ ਬਣਾ ਲਿਆ ਜੱਗ ਭਰ ਕੇ ਮੈਂ ਦੇਣਾ ਕਿਸੇ ਨੂੰ ਨਹੀਂ ਆ ਮੈਂ ਪੀ ਲਿਆ ਗੁਰੂਆ ਜਿਆਦਾ ਬਾਅਦ ਸਕੂਲ ਦੇ ਬਾਹਰ ਇੱਕ ਬਣੀ ਬਣੀ ਉਹ ਤੇ ਰੈਡੀ ਜਾਵਾਂ ਨਾਲੇ ਕਹੀ ਜਾਵਾਂ ਰੱਬਾ ਅੱਜ ਵਿਚਾਲਾ ਗਾਣੀ ਨਾ ਪੀਂਦਾ ਸਾਲੇ ਕੇਲੇ ਵੀ ਦੋ ਹੀ ਪਾਏ ਕਿਤੇ ਜੱਗ ਭਰ ਗਿਆ ਬਸ ਉਹ ਕੰਮ ਸਰਪੰਚ ਨਾਲ ਅੱਜ ਹੋਇਆ ਆਜੇ ਪਰ ਤੁਸੀਂ ਗੱਡੀ ਪਾਸੇ ਕਰਾ ਟੈਂਕੀ ਹੈਂ ਤੂੰ ਗੱਡੀ ਲੈ ਮੈਂ ਲੈ ਨਾ ਆ ਨਾ ਟੈਂਕੀ ਇੱਥੇ ਰਖਾਈਏ ਪਹਿਲਾਂ ਐ ਪਾਸੇ ਆੜੇ ਥਾਂ ਤੇ ਹੈਂ ਆ ਗੱਡੀ ਪਾਸੇ ਕਰਾ ਦੇ हाँ है यो ला जाओ जी मर्जी ला थार जी जी मर्जी खड़नी है यो ला जाने आ गंदी हुई है वो चंगी बड़ी साफ सुथरी पई हूँ कर दें कोई नहीं लाइनी है परली भी कम तो लाइनी लै भी मित्रा गल इदा ही कि माता मैं ना सवेरे वैसे ही तड़के उठिया तो माता के काम वाली आंटी बैठे कट्ठे तो मैं दस बैठा कि इदा करके ना खून जहा घट गया तो माता लैगी टेंशन हाँ ज्यादा आ जाते ना घर बीबिया गल दसनी नहीं चाहिए टेंशन लै जाए बस ये चीज़ घटने का कारण पता की निकलिया कि टाइम सर खाण पीन नहीं खाते पीते रहे जिदा पहले ज्यादा डाइट खाने तो एकदम ही जिम भी छड़ता तो डाइट खाने भी छड़ती आते ना शरीर में जोड़ी चीज़ की आदत पैगी वजह ना मिले तो फिर डाउन ही होना तो सो हूँ कल का शुरू किया फिर शड्यूल परसों का किया परसों शुरू किया ना शड्यूल आप जिम वाला परसों किया परसों का अं रेगुलर शड्यूल किया हूँ पूरा फिर बोलो कल अं डाइट का सारा समान लैके आए कल अं ब्लॉग नहीं बनाया अं कल अं सारा समान इकट्ठा कर रहे हैं ब्लॉग बनाने के चक्कर में ना बड़े काम रह जाते करने वाले कल अं भज नस करके सारे काम अं कल डन कर ले अज भी हम अं जिम ला गए ट्राला रेता लिया गए उस तो बाद नहा धो के फिर चलेंगे शहर में तो फिर नाले बील बूल पा के लियावे अज होर भी बड़े काम करने वाले शहर बैंक बुंक भी जाना हथ तरला मैं करने भाई लोन दो थोड़ा जो काम रुकन के रुकन की संभावना होती है मैं दसन रहा तेरे कमरे का पहला होंडे तेरे बापू के कमरे दोनों का पहला होंडे लाला साहब
ਹੈਂ ਹਾਂ ਤੇਰਾ ਕਮਰਾ ਤੇ ਬਾਪੂ ਦਾ ਕਮਰਾ ਸਭ ਤੋਂ ਪਹਿਲਾਂ ਤਿਆਰ ਹੋਣਾ ਹੈਂ ਆਹ ਚੈੱਕ ਕਰ ਆਹ ਬਾਪੂ ਦਾ ਕਮਰਾ ਆਹ ਇੱਧਰ ਤੇ ਨਾ ਜਗਾੜ ਦੇ ਸਾਰਾ ਕਰਤਾ ਮੇਰੇ ਹਿਸਾਬ ਨਾਲ ਆਹ ਜਲ ਜਾ ਬੰਦਾ ਉਤਲੇ ਪਾਸੇ ਇੱਧਰ ਵੀ ਇੱਕ ਸੌ ਦੋਹਰੀ ਛਾਤੀ ਪੈਂਦੀ ਹੈਗੇ ਨਹੀਂ ਤਾਂ ਥੱਲੇ ਲੈਂਟਰ ਪਾਇਆ ਵਾ ਹੈਨਾ ਲਾਡੀ ਵੇ ਲਾਡੀ ਹੈਂ ਇਹ ਇੱਦਾਂ ਹੀ ਆ ਨਾ ਫਿਰ ਇਹ ਪੱਕਾ ਕੰਮ ਕਰਨਾ ਆਪਾਂ ਤਾਂ ਇੰਨਾ ਲਵਾ ਤਾ ਲੋਆ ਅੱਜ ਸਰਪੰਚ ਦੇ ਕਮਰੇ 'ਚ ਵੀ ਇੱਧਰ ਉੱਗੇ ਰਿਪੋਰਟ ਕਰਾ ਤਾ ਹੈਂ ਸਿਰ 'ਚ ਨਾ ਵੱਜੇ ਕਿਤੇ ਆ ਬਾਂਸ 'ਚ ਵੇ ਸਰਪੰਚ ਇੱਧਰ ਆ ਤੂੰ ਘਰ ਚੱਕ ਇੱਧਰ ਵੇ ਬੰਦਾ ਤੋੜੀ ਜਾਲਾ ਉਸ ਤੱਕ ਹੈਂ ਇਹ ਤੇਰਾ ਕਮਰਾ ਹੀ ਲਾਉਣਾ ਵੱਡੇ ਨੂੰ ਕੀ ਮਾਮਾ ਜਿੱਥੇ ਮਰਜ਼ੀ ਲੇਟਿਆ ਮਾਰ ਲਿਆ ਕਰੀ ਤੈਨੂੰ ਬਾਹਰ ਆਉਂਦੀ ਹਾਂ ਵੇਖ ਲਾ ਆਹ ਤੇਰੀ ਬਾਲਕੋਨੀ ਧਿਆਨ ਨਾ ਉਤੋਂ ਸੱਚ ਨਾ ਕੋਈ ਵੱਜੇ ਆਹ ਪਲੇ ਪਲੇ ਮੈਸਰੀ ਕੀ ਹਾਲ ਹੈ ਕਿੰਨਾ ਕੀਤਾ ਤੂੰ ਦਾ ਕੰਮ ਹਾਂਜੀ ਉੱਤੇ ਦਾ ਕੰਮ ਕਿੰਨਾ ਹੋ ਗਿਆ ਉੱਤੇ ਦਾ ਇਹੋ ਰਹਿ ਗਿਆ ਬਾਕੀ ਮੰਡੀਆਂ ਬਾਕੀ ਉਤਲਾ ਹੋਇਆ ਵੇਖ ਹੀ ਭਰਾਈ ਜਿਹੜਾ ਮਾਰੀਏ ਆਹ ਸਮਝੋ ਉੱਤੇ ਤੈਨੂੰ ਫਗ ਲਿਆ ਜਗਾੜਾ ਆਹ ਕਿੱਦਾਂ ਲੱਗਾ ਇਹ ਤਾਂ ਬਹੁ ਜਦੋਂ ਵੀਰ ਸਾਰਾ ਜਗਾੜ ਬਣ ਜਾਊਗਾ ਨਾ ਜਦੋਂ ਉਦੋਂ ਚੈੱਕ ਕਰੀ ਤੂੰ ਕੀ ਚੀਜ਼ ਬਣ ਕੇ ਨਿਕਲਦੀ ਹੈ ਬਾਬੇ ਦੀ ਕਿਰਪਾ ਨਾਲ ਐਂ ਪੂਰੀ ਓਕੇ ਰਿਪੋਰਟ ਹੋ ਜਾਣਾ ਕੰਮ ਜੋ ਲਾਵਾਂਗੇ ਫਿਰ ਤੈਨੂੰ ਦੱਸਾਂਗੇ ਤੂੰ ਵੇਖੀ ਜਾ ਹੁੰਦਾ ਕੀ ਹੈ ਧਿਆਨ ਨਹੀਂ ਦੋਜੀ ਆ ਕਿਤੇ ਹੈਂ ਮੈਂ ਬਲੌਗ ਹੀ ਦੇਖ ਲਾਂ ਮੈਂ ਨਹੀਂ ਉੱਤੇ ਆਉਣਾ ਬਸ ਠੀਕ ਹੈ ਆ ਵੀ ਕੰਮ ਵਧੀਆ ਬਲੌਗ 'ਚ ਸਾਰਾ ਕੁਝ ਦੇਖੀ ਬਣਾ ਦੇਣ ਲੈ ਵੀ ਮਿੱਤਰਾ ਉੱਤੇ ਵਾਲਾ ਕੰਮ ਡਨ ਹੋ ਜਾਣਾ ਥੋੜ੍ਹੇ ਦਿਨ ਤੱਕ ਲੈਂਟਰ ਲੂੰਟਰ ਇਹਨਾਂ ਨੇ ਕਸਤਾ ਮੈਨੂੰ ਪਿਛਲੇ ਬਲੌਗ 'ਚ ਬਾਈਆਂ ਦੇ ਕਮੈਂਟ ਆਏ ਸੀ ਇਹਦੇ ਉੱਤੇ ਸਵੀਮਿੰਗ ਪੂਲ ਬਣਾਉਣ ਡੇ ਸਵੀਮਿੰਗ ਪੂਲ ਨਹੀਂ ਬਣਾਉਣ ਡੇ ਜਾਣ ਮੇਰੀ ਜਦੋਂ ਚੀਜ਼ ਬਣ ਕੇ ਨਿਕਲੂਗੀ ਨਾ ਫਿਰ ਤੁਹਾਨੂੰ ਪਤਾ ਲੱਗੂ ਕੀ ਬਣ ਡਿਆ ਫਿਲਹਾਲ ਇੱਦਾਂ ਕੁਛ ਨਹੀਂ ਸਮਝ ਲੱਗਣੀ ਤੁਹਾਨੂੰ ਕੀ ਬਣ ਡਿਆ ਜੀ ਆਹ ਚੀਜ਼ ਵੇਖ ਕੇ ਕਈ ਬਾਈ ਕਹਿੰਦੇ ਕਹਿੰਦੇ ਸਵੀਮਿੰਗ ਪੂਲ ਬਣਾਉਣ ਡੇ ਇੱਥੇ ਛੇ ਬੜਾ ਲੱਗਦਾ ਹੈ ਨਾ ਆਜੋ ਕਿੱਥੇ ਗੁਰਵੀਰ ਆ ਗਏ ਇੱਥੇ ਨਹੀਂ ਤੁਸੀਂ ਦੂਜੀ ਨੂੰ ਬਲੌਗ ਹੀ ਵੇਖ ਲਿਓ ਉਹ ਕਹਿੰਦਾ ਮੈਂ ਤਾਂ ਨਹੀਂ ਮੈਂ ਬਲੌਗ ਹੀ ਵੇਖ ਲੂੰਗਾ ਚੱਲ ਬਈ ਨਹੀਂ ਨਹੀਂ ਉਹ ਤਾਂ ਪੌੜੀ ਲਾਈ ਆਪਾਂ ਬੰਨ ਬੁੰਨ ਕੇ ਲਾਈ ਆ ਸ਼ਾਮੀ ਗੇੜਾ ਮਾਰ ਜਿਓ ਹੈ ਮਿਸਤਰੀ ਹੁਣ ਉੱਤੇ ਬਸ ਟੈਲਾਂ ਲੱਗਣ ਵਾਲੀ ਰਹਿ ਗਈਆਂ ਕਿ ਜਾਲ ਬੱਜਣਾ ਲੋਹੇ ਦਾ ਜੇ ਇਹਦੇ ਉੱਤੇ ਹਾਂ ਇੱਥੇ ਜਾਲ ਬੱਜਣਾ ਲੋਹੇ ਦਾ ਫਿਰ ਲੱਗਣਗੇ ਬੜੇ ਵੀਰ ਨਾ ਮੈਸੇਜ ਕਰ ਦਿੰਦੇ ਕਿ ਬਾਈ ਤੁਹਾਡੇ ਮਿਸਤਰੀ ਢਿੱਲੇ ਆ ਤੁਹਾਡੀ ਕੋਠ 'ਤੇ ਕੰਮ ਹੌਲੀ ਚੱਲਣ ਡਿਆ ਜਾਣ ਮੇਰੀ ਕੰਮ ਹੈਗਾ ਹੀ ਇੰਨਾ ਕੁ ਜ਼ਿਆਦਾ ਵਾ ਨਾ ਉਹਨੇ ਨਾ ਇਹ ਚੀਜ਼ ਕਹਿਣੀ ਬੜੀ ਸੌਖੀ ਯਾਰ ਮਤਲਬ ਕਿ ਕਿਸੇ ਨੂੰ ਕਹਿਣਾ ਕਿ ਯਾਰ ਆਹ ਕੰਮ ਇੱਦਾਂ ਹੋਏ ਨਾ ਜਦੋਂ ਬੰਦਾ ਉਹ ਚੀਜ਼ 'ਚ ਪੈਂਦਾ ਜਾਂ ਉਹ ਕੰਮ ਕਰਦਾ ਫਿਰ ਪਤਾ ਲੱਗਦਾ ਕਿ ਕੰਮ ਚੱਲਣ ਕਿੱਦਾਂ ਡਿਆ ਹੈ ਨਾ ਇਹ ਕਿਹੜਾ ਆਪਣਾ ਘਰ ਬਣਿਆ ਹੈ ਪਹਿਲਾਂ ਕਿ ਹਰ ਇੱਕ ਚੀਜ਼ 'ਤੇ ਸਟਾਰਟਿੰਗ ਤੋਂ ਇੱਕ ਹਿਸਾਬ ਦੀ ਨਵੀਂ ਬਣ ਰਹੀ ਆ ਹੈ ਨਾ ਟਾਈਮ 'ਤੇ ਲੱਗਦਾ ਉੱਤੋਂ ਗਰਮੀ ਇੰਨੀ ਆ ਬਾਹਰ ਨਿਕਲਣ ਤੋਂ ਵਹਿਜ ਹੀ ਨਹੀਂ ਕਰਦਾ ਕੰਮ ਏ ਸੀ ਵਾਲੇ ਕਮਰਿਆਂ 'ਚ ਤਾਂ ਉਹ ਤਾਂ ਵਿਚਾਰੇ ਫਿਰ ਕੰਮ ਕਰਦੇ ਆ ਹੈ ਨਾ ਕਹਿਣਾ ਬੜਾ ਸੌਖਾ ਹੁੰਦਾ ਕੋਈ ਨਹੀਂ ਮਹੀਨਾ ਲੇਟ ਘਰ ਬਣ ਜੂਗਾ ਪਰ ਇਹ ਹੈ ਕਿ ਗਰਮੀ ਬੜੀ ਜਾਂਦੀ ਆ ਉਹ ਆਪਣੇ ਸਾਰਾ ਕਰਨ ਦੇ ਕੋਈ ਚੱਕਰ ਵਾਲੀ ਗੱਲ ਨਹੀਂ ਆ ਬਾਬਾ ਸੁੱਖ ਰੱਖੇ ਵਧੀਆ ਬਣੂਗਾ ਕੋਈ ਗੱਲ ਨਹੀਂ ਕਹਿੰਦੇ ਹੈ ਨਾ ਸਬਰ ਦਾ ਫਲ ਮਿੱਠਾ ਹੁੰਦਾ ਜਿੰਨਾ ਲੇਟ ਬਣੂ ਕੋਈ ਗੱਲ ਨਹੀਂ ਵਧੀਆ ਬਣੂਗਾ ਉਹਨਾਂ ਚੱਲ ਵੇ ਭਾਈ ਕਢੋ ਰਾਣੀ ਨੂੰ ਬਾਹਰ ਅੰਬਰਸਰ ਆ ਗਏ ਜੇ ਮੋਟਰਸਾਈਕਲ ਫਿਰ ਕੇ ਦਿੰਦੇ ਆਵਾਂਗੇ ਅੱਜ ਆਪਣੇ ਹੋਰ ਬੜੇ ਕੰਮ ਹੈ ਉਹ ਟੈਂਕੀ ਪਾਸੇ ਕਰੀਏ ਦੋ ਜੀ ਨੂੰ ਆਏ ਮਰ ਉਹ ਡਾਰਲਿੰਗ ਟੈਂਕੀ ਪਾਸੇ ਕਰੀਏ ਟਰੈਕਟਰ ਫਿਰ ਕੇ ਨਿਕਲਣਾ ਤਾਂ ਨਿਕਲਣਾ ਨਹੀਂ ਆ ਜਾ ਕਿੱਦਾਂ ਰੇੜ ਕੇ ਖੜੋਗੇ ਚੁੱਕੇ ਥੋੜੀ ਆਉਣੀ ਰੇੜ ਕੇ ਹੀ ਆਉਣੀ ਚੁੱਕੇ ਨਹੀਂ ਆਉਣੀ ਇਹ ਠੀਕ ਆ ਮਤਲਬ ਟੈਂਕੀ ਹੈ ਇਹ ਉੱਤੇ ਰਖਾਉਣੀ ਸਭ ਤੋਂ ਉੱਤੇ ਜਾਣੀ ਹੈ ਉਹ ਸਭ ਤੋਂ ਉੱਤੇ ਕੋਠੇ ਦੇ ਉਤਲੇ ਪਾਸੇ ਪਾਣੀ ਵਾਲੀ ਮੋਟਰ ਪਰਲੇ ਪਾਸੇ ਬਹੁਤ ਪਿਛਲੇ ਪਾਸੇ ਖੜਾਂਗੇ ਕਿਉਂਕਿ ਸਾਰੀਆਂ ਚੀਜ਼ਾਂ ਉਸ ਨਾਲ ਕਰਨੀਆਂ ਨਾ ਸਵੀਮਿੰਗ ਪੂਲ ਹੀ ਬਣਾਉਣਾ ਘਰੇ ਸਵੀਮਿੰਗ ਪੂਲ ਵੀ ਬਣਨਾ ਉੱਥੇ ਬਣਾਵਾਂਗੇ ਹਜੇ ਵੇਖੋ ਨਕਸ਼ੇ ਕੀ ਤਿਆਰ ਹੁੰਦਾ ਹਜੇ ਉਹ ਸਾਰਾ ਕੁਝ ਲਾਵਾਂਗੇ ਨਾ ਜਗਾੜਾ ਮਾਤਾ ਟੈਨਸ਼ਨ ਕਿਤੇ ਲੈਣੀ ਤੂੰ ਇੱਥੇ ਨਾ ਬੋ ਇੱਧਰਲੇ ਪਾਸੇ ਕਰੋ ਹਾਂ ਇਸ ਪਾਸੇ ਕਰੋ ਇੱਥੇ ਧਿਆਨ ਨਾਲ ਧਿਆਨ ਬੋ ਧਿਆਨ ਨਾਲ ਹੱਸ ਹੱਸੇ ਦਾ ਬੜਾ ਸੋਹਣਾ ਬਣਾ ਦੇ ਕੋਈ ਜੀ ਨਾ ਤੋੜਦੇ ਨਾਲ ਇਸ ਪਾਸੇ ਲਾ ਦੋ ਇੱਥੇ ਇੱਥੇ ਨਾਲੇ ਸਾਰੇ ਪੈਪ ਪੈ ਇੱਥੇ ਲਾਓ ਲੈ ਚੱਲ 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 ਮੈਂ ਟੈਂਕੀ ਨਹੀਂ ਕਮਲ ਪਾਇਆ ਤੂੰ ਬੰਦੇ ਨੂੰ ਮਿਲ ਲਓ ਚੱਲ ਬਸ ਠੀਕ ਹੈ ਬਹੁਤ ਰਹਿਣ ਦੇ ਹੌਲੀ ਹੌਲੀ ਪੈਪ ਨਾ ਆਵੇ ਫਿਰ ਹੌਲੀ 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 ਇਹ 2000 ਲੀਟਰ ਦੀ ਮਾਤਾ 2000 ਲੀਟਰ ਦੀ ਉੱਦਾਂ ਦੋ ਰਖਾਉਣੀਆਂ ਫਿਰ ਦੋਵਾਂ ਦਾ ਪ੍ਰੈਸ਼ਰ ਨਹੀਂ ਬਣਦਾ ਪ੍ਰੋਪਰ ਜੇ ਆਪਾਂ ਦੋ ਇੱਕ ਹੋਵੇ ਨਾ ਇੱਕ ਦਾ ਪਾਣੀ ਦਾ ਪ੍ਰੈਸ਼ਰ ਬੜਾ ਬਣ ਜਾਂਦਾ ਫਿਰ ਨਹੀਂ ਮੋਟਰ ਵੀ ਵੱਡੀ ਲਵਾਉਣੀ ਪੈਣੀ ਇਹਨੂੰ ਭਰਨ ਵਾਸਤੇ ਵੀ ਨਾ ਲਓ ਵੀ ਮਿੱਤਰ ਪਾਣੀ ਤਾਂ ਮੋਗਿਆ ਇੱਧਰ ਹੱਥ ਜਿਹਾ ਧੋਈ ਜਾਂਦੇ ਡਾਲਾ ਮਾਰਨਾ ਏ ਉਹ ਡਾਲਾ ਮਾਰਨਾ ਇੱਧਰ ਉਸ ਤੇ ਕੋਈ ਨਹੀਂ ਆਉਂਦੀ ਨਹੀਂ ਬੱਤੀ ਚਲੋ ਆਓ ਡਾਲਾ ਮਾਰੋ ਵੇਲ ਆ ਪਰਨਾ ਬੂ ਪਰਨਾ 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 ਇਹਨਾਂ ਨੇ ਪਰਨਾ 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 ਸਾਈਡ ਦਾ ਕਰ ਬੂ ਏ ਇਹਦੇ ਨਾਲ ਆ ਬੱਲੇ ਬੱਲੇ ਧਿਆਨ ਨਾਲ ਤੇ ਵੱਜਣਾ ਇੱਧਰ ਡਾਲਾ ਆ ਗਿਆ ਹੁਣ ਰੇਤਾ ਕੱਢੋ ਪਹਿਲਾਂ ਵਿੱਚੋਂ ਹਾਂ ਨਾ ਉਹ ਰੇਤਾ ਕੱਢੋ ਆ ਜਿਹੜੀ ਰੇਤਾ ਕੱਢੋਗੇ ਤੇ ਫੇਰ ਵੱਜਣਾ ਡਾਲਾ ਆ ਜਿਹੜਾ ਸਪੰਜਾ ਪਰਲਾ ਡਾਲਾ ਵੱਜਣਾ ਲਾਈਓ ਪਰਲਾ ਵੀ ਮਾਰਦੇ ਬਾਬਾ ਮਾਰੀਆਂ ਪਰਲਾ ਮਾਰਦਾ
ਨਹੀਂ ਬਾਬੇ ਨੇ ਤਾਂ ਆਪਣੇ ਨੂੰ ਪੂਰੀ ਔਖੇ ਰਿਪੋਰਟ ਕਰਾਤੀ ਬਸ ਇਹੀ ਰੇਤਾ ਝਗੜਨ ਵਾਲੀ ਹੋਰ ਨਹੀਂ ਗੱਲ ਕੋਈ ਹੈਨਾ ਸਰਪੰਚ ਦਿਮਾਗ ਤੋਂ ਕੰਮ ਲੈ ਗਿਆ ਨਾ ਸਰਪੰਚ ਵੇ ਰੇਤਾ ਪਾਸੇ ਕਰਨ ਡਿਆ ਸਰੀਏ ਦੇ ਨਾਲ ਦੇ ਹੈ ਪਰ ਸਰਪੰਚ ਨੇ ਰਾਤੀ ਕੰਮ ਹੋਰ ਵੀ ਖਰਾਬ ਕੀਤਾ ਵੇ ਸਰਪੰਚ ਦੇ ਕੰਮ ਵੇਖ ਲਓ ਇਧਰ ਵੇ ਸਰਪੰਚ ਨੇ ਆਹ ਵਿਆਹ ਬੰਨੀ 'ਚ ਮਾਰੀ ਕਰਾ ਲਈ ਹੈਂ ਨਾ ਦਨੀ ਡਰਾਈਵਰ ਵੱਡਾ ਡਰਾਈਵਰ ਅੱਡਾ ਜੀ ਕਰਦਾ ਕੋਈ ਨਹੀਂ ਬਾਹਰ ਕੱਢ ਕੇ ਮਾਰ ਲੈਣੇ ਖੁੱਲ੍ਹੇ ਫਿਰਾਂ ਦੇ ਉਹ ਥੱਲੇ ਝਾੜਦੇ ਥੱਲੇ ਵਾਲੀ ਰੇਤਾ ਉਹ ਥੱਲੇ ਨਹੀਂ ਉਹ ਥੱਲੇ ਝਾੜਦੇ ਟਰਾਲਾ ਵੱਡਾ ਉਹ ਤੋਂ ਜਗ੍ਹਾ ਵੀ ਘੱਟ ਆ ਕਦੀ ਕਿਸੇ ਬੂਟੇ ਨਾਲ ਫਸ ਜੇ ਕਦੀ ਕਿਸੇ ਬੂਟੇ ਨਾਲ ਫਸ ਜੇ ਮੈਂ ਤਾਂ ਪਹਿਲਾਂ ਐਂ ਵੀ ਲਿਆਉਣ ਲੱਗਾ ਡਾਂਡੇ ਮੀੜੇ ਕਰਨ ਲੱਗਾ ਸੀ ਮੈਂ ਕਿਹਾ ਵੇਖੀ ਜਾਊਗੀ ਪਰ ਸਰਪੰਚ ਨੇ ਦਿੱਤਾ ਹੌਸਲਾ ਕਹਿੰਦਾ ਨਹੀਂ ਕੋਈ ਗੱਲ ਨਹੀਂ ਬੂਟੇ ਬਾਟੇ ਪਾਸੇ ਕੀਤੇ ਅਸੀਂ ਨਾਲ ਦੋ ਜੀਆਂ ਤਾਰ ਚੁੱਕੀ ਹੈਂ ਕਿਉਂ ਚੱਲੀਏ ਟਰੈਕਟਰ ਵਾਲ ਜਿਮ ਲਾਉਣਾ ਲਓ ਵੀ ਸਰਪੰਚ ਨੀ ਹਜੇ ਤੱਕ ਨੀ ਪਹੁੰਚੇ ਯਾਰ ਨਾ ਟਰੈਕਟਰ ਖਿੱਚਿਆ ਹੀ ਨਾ ਅਸੀਂ ਕਦਾਂ ਸਪਾਹੀ ਯਾਰ ਨੇ ਮੇਰੇ ਵਾਲ ਵੂਲ ਪਰਨਾ ਪਰਨਾ ਗੱਲ ਕਹਿੰਦਾ ਨਹੀਂ ਵੀਰੇ ਸਰਪੰਚ ਨੇ ਹਜੇ ਤੱਕ ਨੀ ਆਇਆ ਲਾਲਾ ਸਾਹਿਬ ਤੇ ਸਰਪੰਚ ਨੀ ਨਹੀਂ ਆਇਆ ਹਜੇ ਤੱਕ ਤੇਲ ਪਾਉਣ ਗਿਆ ਸੀ ਪੰਪ ਤੋਂ ਨੱਪੀ ਬੜੀ ਗਿਲੀ ਟਰੈਕਟਰ ਦੀ ਮੈਂ ਨਾ ਖਿੱਚਿਆ ਬੜਾ ਪੁੱਛ ਨੂੰ ਕਿੱਦਾਂ ਆਉਂਦਾ ਹੀਟਰ ਮੈਂ ਨਾ ਮੈਂ ਰੇਸ ਜਿਹੜੀ ਸਾਰੀ ਜਿਹੜੀ ਖੋਲੀ ਆਪਾਂ ਸਾਰੀ ਦੇ ਦਿੱਤੀ ਅੱਜ ਬੜਾ ਨਜ਼ਾਰਾ ਆਇਆ ਉਦਣ ਜਿੱਦਣ ਆਪਾਂ ਵੀਡੀਓ ਨਹੀਂ ਬਣਾਉਂਦੇ ਸੀ ਟਾਈਟਰ ਚਲਾਇਆ ਵਾਲੇ ਚਿਰਾਂ ਬਾਅਦ ਦੋ ਹੱਥ ਡੋਲਦੇ ਸੀ ਉਦਣ ਟਾਈਟਰ ਐਂ ਕਰਦਾ ਸੀ ਪਰ ਅੱਜ ਨਹੀਂ ਅੱਜ ਪੁੱਛ ਨੂੰ ਕਿੱਦਾਂ ਆਉਂਦਾ ਸੀ ਟਰਾਲੀ ਭਾਰੀ ਬੜੀ ਗੁਰੂਆ ਦੇ ਬੜੀ ਭਾਰੀ ਟਾਈਟਰ ਨੂੰ ਲਾਲਾ ਸਾਹਿਬ ਖਾਲੀ ਟਰਾਲੀ ਤਾਂ ਵੀ ਜਾਣ ਕੱਢੀ ਆਉਂਦੀ ਉਹਦੀ ਚੱਲੀ ਜੇ ਮੈਂ ਆਪਾਂ ਉਹ ਕਹਿਤਾ ਗੋਰੇ ਵੀਰ ਨੂੰ ਕਹਿੰਦਾ ਲਦਾ ਦਿੰਦਾ ਤੁਸੀਂ ਆਓ ਜਿੰਮ ਲਾ ਗਿਆ ਆਪਾਂ ਚੱਲੀਏ ਚੱਲ ਵੇ ਭਾਈ ਚੱਲੀਏ ਉਹ ਕਰਤਾ ਫੋਨ ਮੈਂ ਲਾ ਦੂ ਬਹੁਤ ਹੀ ਚੱਲ ਜਿੰਮ ਲਾਈ ਆਉਂਦੇ ਨੇ ਭਰਦੀ ਟਰਾਲੀ ਚੱਲ ਵੀ ਆਉਣੇ ਸੀ ਥੋੜ੍ਹੇ ਟਾਈਮ ਤੱਕ ਅਤੇ ਤੂੰ ਲੋਡ ਕਰਕੇ ਖੜਦੇ ਤੈਨੂੰ ਚੱਲ ਵੀ ਗੈਂਗ ਪਹੁੰਚ ਗਏ ਯਾਰ ਹੁਣੀ ਜਿੰਮ ਦੇ ਗੱਲ ਇੱਦਾਂ ਹੋਏ ਅੱਗੇ ਛਾਵੇਂ ਲਾਈਏ ਗੱਡੀ ਕਿਤੇ ਉੱਥੇ ਮੈਂ ਵੀ ਮਿੱਤਰਾ ਜਿੰਮ ਮੁੰਡੇ ਪਹੁੰਚ ਗਏ ਤਾਂ ਸਰਪੰਚ ਹੋਣੀ ਨਾ ਜੀ ਨਹੀਂ ਕਰਨ ਦਾ ਲਾਉਣ ਦਾ ਸਹੀ ਇਹਨਾਂ ਦਾ ਪਰ ਮੈਂ ਧੱਕੇ ਨਾਲ ਮੈਂ ਆਪ ਵੀ ਧੱਕੇ ਨਾਲ ਆਉਣਾ ਵਾਂ ਅਤੇ ਗੁਰੀ ਵੀਰ ਮਾਂ ਵੀ ਨੂੰ ਧੱਕੇ ਨਾਲ ਲੈ ਕੇ ਆਇਆ ਮੈਂ ਔਖੇ ਸੌਖੇ ਅੱਗੇ ਲਾਉਣੀ ਸ਼ੁਰੂ ਕਰ ਦਈਏ ਕਿਉਂਕਿ ਪਰਸੋਂ ਤਾਂ ਸ਼ੁਰੂ ਕੀਤੀ ਆ ਕੱਲ੍ਹ ਸ਼ਾਮੀ ਨਾ ਫਿਰ ਮਤਲਬ ਕਿ ਅਸੀਂ ਸਾਰਾ ਸਮਾਨ ਜੋ ਵੀ ਆਪਣਾ ਲਿਆਉਣ ਵਾਲਾ ਸੀ ਉਹ ਲੈ ਕੇ ਇੱਕ ਅਸੀਂ ਆਹ ਬੰਦਾ ਹੋਰ ਨਵਾਂ ਐਡ ਕਰ ਲਿਆ ਇਹਦਾ ਬਾਪੂ ਆਇਆ ਸੀ ਅੱਜ ਮੇਰੇ ਕੋਲ ਕਹਿੰਦਾ ਇਹਨੂੰ ਖਿੱਚ ਕੇ ਰੱਖਣਾ ਤੈਨੂੰ ਅਸੀਂ ਇੰਨਾ ਖਿੱਚ ਕੇ ਰੱਖਣਾ ਹੁਣ ਇਹ ਤਰਲੇ ਮੈਂ ਕਿਹਾ ਬਾਈ ਜਾਣ ਦਿਓ ਕੱਲ੍ਹ ਇੱਦਾਂ ਦਾ ਕੱਲ੍ਹ ਮਿੱਤਰੋ ਕੱਲ੍ਹ ਅਸੀਂ ਸਾਰਾ ਖਾਣ ਪੀਣ ਦਾ ਸਮਾਨ ਏ ਟੂ ਜੈਡ ਡਾਈਟ ਦਾ ਫਰੂਟ ਸੈਲਡ ਹੋਰ ਜਿੰਨੀਆਂ ਚੀਜ਼ਾਂ ਬਦਾਮ ਕਾਜੂ ਮਤਲਬ ਕਿ ਇਕੱਲੀ ਇਕੱਲੀ ਚੀਜ਼ ਅਸੀਂ ਕੱਲ੍ਹ ਸਾਰਾ ਕੱਲ੍ਹ ਅਸੀਂ ਵਲੋਗ ਨਹੀਂ ਬਣਾਇਆ ਅਸੀਂ ਪਹਿਲਾਂ ਕੱਲ੍ਹ ਸਾਰਾ ਸਮਾਨ ਇਕੱਠਾ ਕੀਤਾ ਅਤੇ ਅੱਜ ਅਸੀਂ ਮਤਲਬ ਕਿ ਡਾਈਟ ਦਾ ਸ਼ਡਿਊਲ ਸਾਡਾ ਚੱਲਣ ਡਿਆ ਬੜਾ ਸੋਹਣਾ ਸਵੇਰੇ ਉੱਠ ਕੇ ਪਹਿਲਾਂ ਖਾਲੀ ਪੇਟ ਗਰਮ ਪਾਣੀ ਫਿਰ ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਮੈਂ ਫਿਰ ਇੱਕ ਸੇਬ ਖਾ ਕੇ ਫਿਰ ਮੈਂ ਗੁਰਦੁਆਰਾ ਸਾਹਿਬ ਚਲ ਗਿਆ ਅਤੇ ਉਸ ਤੋਂ ਬਾਅਦ ਆ ਕੇ ਫਿਰ ਬਰਾਊਨ ਬ੍ਰੈਡ ਅਤੇ ਨਾਲ ਪੀਨਟ ਉਹ ਖਾ ਕੇ ਅਤੇ ਫਿਰ ਮੈਂ ਹੁਣ ਜਿੰਮ 'ਚ ਆ ਗਿਆ ਹੁਣ ਇਸ ਤੋਂ ਬਾਅਦ ਜਿਹੜਾ ਸ਼ਡਿਊਲ ਚੱਲੂਗਾ ਉਹ ਤਾਂ ਨਾਲ ਦਾ ਦੱਸੀ ਜਾਣਾ ਵਾ ਜਿਹੜੇ ਭਰਾਵਾਂ ਨੇ ਫੋਲੋ ਕਰਨਾ ਹੁਣ ਕਰ ਲਿਓ ਤਗੜੇ ਹੋਏ ਕਿਉਂਕਿ ਮੇਰਾ ਸਰੀਰ ਵੀ ਉਹ ਲੋਲੂ ਜਿਹਾ ਬਣ ਗਿਆ ਇੱਕ ਹਿਸਾਬ ਦਾ ਕਿਉਂਕਿ 4 ਮਹੀਨੇ ਜਿੰਮ ਛੱਡਤਾ ਡਾਇਟ ਵੀ ਛੱਡਤੀ ਉਹਦਾ ਕਿ ਸਰੀਰ ਬਹੁਤ ਜ਼ਿਆਦਾ ਡਾਊਨ ਗਿਆ ਅਤੇ ਜਿਹੜੇ ਭਰਾ ਨੇ ਸਰੀਰ ਕਾਇਮ ਕਰਨਾ ਉਹ ਨਾਲ ਨਾਲ ਆਪਣੇ ਆਹ ਸ਼ਡਿਊਲ ਫੋਲੋ ਕਰੀ ਜਾਇਓ ਹਰ ਵਲੋਗ ਦੇ ਵਿੱਚ ਜਿਹੜੇ ਹੁਣ ਵਲੋਗ ਆਉਣਗੇ ਉਹਦੇ ਵਿੱਚ ਜਿੰਮ ਜਾਣ ਤੱਕ ਐਕਸਰਸਾਈਜ਼ ਤਾਂ ਦੱਸੂਗਾ ਜੇ ਮੈਂ ਕਿਉਂਕਿ ਐਕਸਰਸਾਈਜ਼ ਮੇਰਾ ਸਰੀਰ ਜਿਵੇਂ ਦੱਸਣ ਲੱਗ ਲੱਗ ਪਿਆ ਤੈਨੂੰ ਫਿਰ ਆਪਣਾ ਵਰਕਆਊਟ ਖਰਾਬ ਹੋ ਜਾਣਾ ਹੈ ਨਾ ਇਹ ਦੱਸ ਦੂੰਗਾ ਕਿ ਜੈਕਸਰ ਕੀ ਲਾਈ ਆ ਠੀਕ ਆ ਤਗੜੇ ਹੋ ਜਾਓ ਮੇਰੇ ਮੈਂ ਵੀ ਮਿੱਤਰਾ ਰੇਟ ਚੈੱਕ ਕਰੂ ਰੇਟ ਦਾ ਜੀ ਆਪਣਾ 85-100 ਦਾ ਕਿ ਹੌਲੀ ਹੌਲੀ ਵਧਾਵਾਂਗੇ ਹੁਣ ਅੱਜ ਤੋਂ ਨੀਂਦ ਸ਼ੁਰੂ ਕਰਤੀ ਹੈ ਪੂਰੇ 2 ਘੰਟੇ ਅੱਗੇ ਨੂੰ ਵਰਕਆਊਟ ਕਰਦੇ ਹਾਂ ਬੰਦੇ ਮੇਰੇ ਕਦੀ ਕਿਤੇ ਬਹਿੰਦੇ ਕਦੀ ਕਿਤੇ ਬਹਿੰਦੇ ਆ ਕਿਉਂਕਿ ਇਹਨਾਂ ਨੇ ਵਰਕਆਊਟ ਲਾ ਲਿਆ ਮੈਂ ਡਬਲ ਮਸਲ ਸ਼ੁਰੂ ਕੀਤਾ ਅੱਜ ਚੈਸਟ ਸ਼ੋਲਡਰ ਅਤੇ ਨਾਲ ਸਾਈਡਾਂ ਲਾਈਆਂ ਅਤੇ ਨਾਲ 20 ਮਿੰਟ ਕਾਰਡੀਓ ਲੱਭੇ ਮਿੱਤਰਾ ਕਹਿੰਦੇ ਵਰਕਆਊਟ ਕਰ ਲਿਆ ਮੁੰਡਿਆਂ ਨੇ ਤਸੱਲੀਆਂ ਹੋਈਆਂ ਪਈਆਂ ਗੁਰੀ ਉਸਤਾਦ ਦੀਆਂ ਵੀ ਨਾਲ ਅੱਜ ਕਾਹਨੂੰ ਗੱਲਾਂ ਆਈਆਂ ਪਈਆਂ ਵੀਰ ਮੇਰੇ ਉਹ ਓਕੇ ਰਿਪੋਰਟ ਆਇਆ ਪਿਆ ਸਰਪੰਚ ਨਹੀਂ ਦੇ ਸਰਪੰਚ ਨੇ ਸਿੰਗਲ ਮਸਲ ਆਉਣਾ ਦਾ ਸਰਪੰਚ ਬਹਿ ਕੇ ਫੋਨ 'ਤੇ ਬਹਿ ਲੱਗਾ ਰਹਿੰਦਾ ਵਾ ਪਰ ਜਿਹੜੀ ਮੇਰੀ ਤਾਂ ਗੁਰੀ ਵੀਰ ਦੀ ਅੱਜ ਓਕੇ ਰਿਪੋਰਟ ਹੋਇਆ ਨਾ ਕੰਮ ਬਸ ਨਹੀਂ ਸਹੀ ਗੱਲ ਮੈਂ ਅੱਜ ਦੱਸਣ ਡਿਆ ਸੀ ਭਰਾਵਾਂ ਨੂੰ ਮੈਂ ਕਿਹਾ ਅਸੀਂ ਤਾਂ ਸ਼ਡਿਊਲ ਸ਼ੁਰੂ ਕੀਤਾ ਜਿੰਨਾ ਭਰਾਵਾਂ ਨੇ ਫੋਲੋ ਕਰਨਾ ਨਾਲ ਕਰ ਲਿਆ ਕਿਉਂਕਿ ਹੁਣ ਅਸੀਂ
जिम तो बाद 40 ग्राम ओट्स तो नाल प्रोटीन शेक, उस तो बाद फिर अगला मील दसा किन्ने बजे खाना, वो तुम अपने हिसाब एडजस्टमेंट कर लियो ना। अं स्टार्टिंग की डाइट थोड़ी घट ही रखी है, जिदा सरपंच ने सवेरे शेक वध पी लिया ही ना, बाद ट्रैक्टर के बंपर हाथ पाता फिर अं वो काम नहीं चाहते हटना हो जे फिर रेताली ट्राली भरी पई है सीट पर बहने भला जाए कौन बहुत है कुछ तम ही ना करिए मामा ये ना वे झोने तारे ऑडिटर चल सरपंच दिन देखे नहीं गुरी वीर नहर तो नहा जाने पिंड वाली नहर बड़ी साफ होंगी नहर वाली पिंड वाली नहर पानी नहीं आता जो पानी आवे भी पानी गंदा बड़ा आता जो नहर अं लाइ ना 20 रुपये ट्यूब लैनी मैं तेन तो कह दिया कि उदो 20 रुपये ट्यूब लैनी 20 रुपये बड़े औखे लगते होंगे 50 ट्यूब फुल वड्डी होती 50 ट्यूब हाथ नहीं पीना होता क्योंकि वड्डी अद्धी होंगी एक पैसे 50 रुपये कितों होने होंगे सही गल है। मैंने एक पिंड लंगर लाया चुके नहर च मारे नाल देने गोते चार कह चल ढिलवनी बहार तो बाद चलन दे फिर चल सो चल ही काम नहीं बड़ा मजा ट्रैक्टर एक ट्रैक्टर डोलता बिच मैं ट्रैक्टर धोन गया तो मैं इस चीज़ का पता नहीं मैं की होना वा मैं सीधा नहर च वड़ता सारा डुब गया चुड़ी वा मैं हफ्ता थोड़ी बापू सामने आया तू ना बापू ने आना तो जिते अपने घर के बिस्तरे नहीं पाए होंगे सारे मैं बिस्तर मगर रुक जाना बापू ने जो चल जाना फिर बाहर आ जाना रोटी भी उसे खाधी दो तीन दिन मैं मित्र थार तो अं अपने छावे ला गए अं पर एक्सरसाइज सू 2 घंटे लग गए लाने तो यह पूरी तपकी बेचारी हूँ स्टार्ट भी की 10 मिनट हो गए पर नहीं कितने गल बनती जरूर गर्मी है ही बड़ी जिनी गर्मी जान जी एरकी पैन रही है ना इन्नी जिंदगी मैं नहीं कभी देखी वो भाई आ जाओ हाई वीर रबा हाई ट्रैक्टर का पन की बनया ना वो ऐ तपया पिया होना गुरुआ उत्थे जाके तो मैं इन्होंने कलू गल हो जाए जो बहु सीट पर वही तो बजा बजा हो जानी मित्र कि जो आप कम कराते जाइए तो आप पूरा महीना अपना गड्डिया के काम च लंघ जाना हूँ एक्सयूवी की व्हील बैलसिंग होने वाली है ना ए गाड़े पास आप चुकई ही एक गुट्टी थोड़ी बैंड हो गई मेरे हिसाब न जो ब्रेक मारी दी है ना गड्डी थोड़ी एक पास जाती है क्योंकि वो शोकर नुकस हो नहीं सकता क्योंकि गड्डी तो नवी है तो करके हौली हौली सारे जिधर सनी वीर वाली गड्डी खड़ी ना उधर इन्हू भी ले जाएंगे हूँ हाँ नवी गड्डी आ गई आ पार्टी बनी आ पार्टी ने बड़े बंदियां बनी है बस ये कि पार्टी करने का टाइम नहीं लगता तो बाकी फिलहाल ट्राला अपना ला दिता उन्होंने तो तुम हम ये वेखो कि तुम बहना कि चल बी मैं तो गुरीवीर थार ते तुम बैठो रेता अपनी अजे और रह गई जी आटेरी हजे आटेरी अपनी जो ट्राला एक होर होना अपना लगता मैं है चलो चल सरपंच मैं भी मेरा गल इदा वा कि ट्रैक्टर वीर ने लाया ही उस हिसाब ना कि जी आ चीज गई ताप जिसे तू बैठा ये छावे आ गई है स्पीकर की छावे आ गई है बाबा चल इधर उधर कर दे स्टार्ट ले ना गियर च स्टार्ट ही नहीं लाने तो जो डर देखा तो फायदा चल हाँ चल तेरे हाथ च होना ही नहीं हूँ चाबी लानी पैनी है थले पास जा है बै आए हाय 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 चल सरपंच चल भी मित्रा चलिए घरे सुन चाया पत्थर भी आ गया घरे गुरीवीर तेनों गल बाबा सुख करके खिंचया पाया काम मिस्त्रियों ने अपने लो बस गर्मी करके थोड़ा जहा ना उन्होंने बस नहीं चलता बेचारे का होर नहीं गल कोई मैं भी मित्रा सरपंच होनी नब्बी आते गली मैं सरपंच चंगा समझा के तोरिया मैं शतानी ना करी शतानी करता बड़ा अजय की उम्र उदा खराबी होनी करता वे है मैं हौली हौली आई तो हौली हौली जान दिया बेस चेक कर गुरीवीर है शीशे बंद ही अपने चलो भी चलो मित्रो जाके नहा धो के खा पी के तो गड्डी व्हील पा के लियाइए कम बड़े करने वाले निगे ने गए है नाल नाल शौक पूरे करी जाने नाल नाल कम करी जाने है ना चलो पता कम पत्थरों पत्थरी आया पाया जी पत्थर तो आ गया यार मैं भी सरपंच होनी नप्पी आते जी किली उधर लिया हौली हौली इन्हें जेड़े हिसाब ने मैं क्या है शुक्र है इन्हें कितने गल मनी है मैं भी भाऊ है ये वाईफाई वाले 4 महीने हो गए वाईफाई लगे अजे तक ये नहीं सैट आउंड को रुपया 22-23 हज़ार लै गए अज भी तरला तुरला मार के मेहनत करके सद के भरावा इन्ने पैसे तो अं ले आडा वाईफाई सैट कर जो तो वाईफाई सैट कराने का कारण की हूँ उदा तो अं भी लापरवाही कर गए अं तो कैमरे लगे अपने कहा तो कैमरे वाईफाई तो बिना चलते नहीं नवे लवाए ही वह करके हम इन सैट करा पाया मित्र गर्मी इन्नी भी ज्यादा आने पर काम करके बंदे मेरे भज भज गुरीवीर होने इसे कमरे जो बढ़ते हैं पर फिर मैं कड़ कड़ लिया दिया वे है टाइम मेरे हिसाब ना रब भला करे कि हो गया 2:40 हो गए तो शहर भी टाइम लिया उन्होंने को वीलों वाले वीर को कि अं आ गए थोड़े टाइम तक पर अजय डाइट तक मील खाना मील खा के उस तो बाद फिर अं शहर में जाना वा तो शहर जाने तो पहले 2-3 काम घर करने वाले हैं एक तो रेता लवा अंदरले पास एक पत्थर आया वा पत्थर लवा लगे हैं पत्थर लवा के
ਪਰ ਗੱਡੀ ਬਾਹਰ ਕਢਾ ਕੇ ਤੇ ਟਰੈਕਟਰ ਅੰਦਰ ਕਰਾ ਕੇ ਤੇ ਫਿਰ ਸ਼ਹਿਰ ਨੂੰ ਜਾਣਾ। ਵੀ ਮਿੱਤਰਾ ਗੁਰੀਵੀਰ ਨੇ ਸਾਂਭ ਲਈ ਜ਼ਿੰਮੇਵਾਰੀ, ਗੱਡੀ ਕੱਢਣ ਲੱਗੇ ਬਾਹਰ ਤੇ ਰੇਤਾ ਟਰਾਲਾ ਲਾਉਣ ਲੱਗੇ ਅੰਦਰ। ਟਰਾਲਾ ਸ਼ਾਮ ਤੱਕ ਵਿਹਲਾ ਕਰਨਾ ਪੈਣਾ ਕਿਉਂਕਿ ਟਰਾਲੇ ਦੇ ਵਿੱਚ ਲੱਦਣੀ ਬਾਜੂ ਮੂੰਗੀ। ਸੋ ਗੱਡੀ ਕੱਢਦੀ ਹੈ ਬਾਹਰ ਕਿਉਂਕਿ ਆਪਾਂ ਸ਼ਹਿਰ ਨੂੰ ਜਾਣਾ। ਜੇ ਟਰਾਲਾ ਅੰਦਰ ਵਾੜ ਲਿਆ ਫਿਰ ਗੱਡੀ ਨਹੀਂ ਬਾਹਰ ਨਿਕਲਣੀ। ਇਹ ਰਾਣੀ ਨੂੰ ਬਾਹਰ ਕੱਢਣਾ ਪੈਣਾ ਕਿਉਂਕਿ ਆਪਾਂ ਇਹਨੂੰ ਵੀਲ ਪਾਉਣੇ ਅੱਜ। ਸਰਪੰਚ ਦੇ ਕੰਮ ਵੇਖ ਲਓ, ਚੱਲ ਵੀ ਮਿੱਤਰਾ ਸਰਪੰਚ ਲਾ ਟਰਾਲਾ ਅੰਦਰ ਤੇ ਖਾਈਏ ਡਾਇਟ ਦਾ ਮੀਲ ਤੇ ਚੱਲੀਏ ਫਿਰ ਸ਼ਹਿਰ ਨੂੰ। ਫਿਰ ਸ਼ਹਿਰੋਂ ਇੱਕ ਮੀਲ ਡਾਇਟ ਦਾ ਸ਼ਹਿਰੋਂ ਖਾ ਲਾਂਗੇ ਜੀ। ਮਿੱਤਰਾ ਡਾਇਟ ਕਰੀਏ ਤਿਆਰ, ਸਰਪੰਚ ਡਿਆ ਮਿਲਣ ਦਾ ਦੂ ਅਦੂ। ਪਹਿਲਾਂ ਖਾਵਾਂਗੇ ਆਪਾਂ ਸੈਲਡ ਅਤੇ ਸੈਲਡ ਖਾਣ ਤੋਂ 15 ਮਿੰਟ ਬਾਅਦ ਖਾਵਾਂਗੇ ਰਾਈਸ ਦੇ ਨਾਲ ਦਾਲ ਉਹ ਦਾਲ ਹੋ ਗਿਆ। ਮੈਨੂੰ ਪਤਾ ਨੀ ਪਰ ਨਾ ਜਿਹੜੇ ਸੈਡ ਸੈਡ ਰੀਲਾਂ ਪਾਉਂਦਾ ਨਾ ਉਹ ਮੈਨੂੰ ਏਦਾਂ ਗੱਲ ਸਮਝ ਨੀ ਲੱਗਣ ਦੀ ਭਾਈ ਇਹਦੀ ਹੈ। ਪਰ ਮੈਂ ਉਹ ਰਾਜ ਦੀ ਗੱਲ ਮੈਨੂੰ ਦੱਸਦੇ ਜਿੱਦਣ ਮੈਨੂੰ ਲੱਭ ਗਈ ਤੇ ਮੈਂ ਬਤਾਓ ਜਿੱਦਾਂ ਰਿਪੋਰਟ ਕਰੋ ਦੇਣੀ ਚੰਗਾ ਵੇ ਭਾਈ ਆ ਜਾ ਸ਼ਾਮ ਨੂੰ। ਫਿਰ ਮੈਂ ਨਾ ਤੈਨੂੰ ਸ਼ਹਿਰੋਂ ਆ ਕੇ ਕਰਦਾ ਫੋਨ, ਵੇਖ ਲੈ ਜੇ ਬਣਦੀ ਗੱਲ ਤੇ ਬੰਦੇ ਆ ਗਏ ਤੇ ਪੁੱਛ ਲੈਂਦਾ। ਜੇ ਤੇ ਬਣ ਗਈ ਗੱਲ ਤੇ ਫਿਰ ਤੇ ਪੁੱਛ ਲੈ, ਫੋਨ ਕਰ ਲੈ ਕਰਾਂ ਕੀ ਕਹਿੰਦੇ ਆ। ਚਲੋ ਬਈ ਚਲੋ ਬਈ, ਮੁੰਡੇ ਕਹਿੰਦੇ ਹੋ ਗਏ ਜੇ ਤਿਆਰ। ਗਰਮੀ ਬੜੀ ਪਰ ਫਿਰ ਵੀ ਮਾੜੀ ਮੋਟੀ ਕੱਢ ਲਈ ਯਾਰ ਮੈਂ ਟੌਰ। ਆ ਜਾਓ ਬਈ, ਇੱਕ ਦੋ ਖਿੱਚ ਦੋ ਫੋਟੋਆਂ ਤੇ ਇੱਕ ਦੋ ਬਣਾ ਦੋ ਰੀਲ। ਕਿੰਨੇ ਦਿਨਾਂ ਬਾਅਦ ਕਹਿੰਦੇ ਨਵੀਂ ਰੀਲ ਇੰਸਟਾ 'ਤੇ ਪਾਵਾਂਗੇ, ਨਹੀਂ ਤਾਂ ਪੁਰਾਣੀਆਂ ਵੀਡੀਓ ਪਾਉਣੀਆਂ ਪੈਂਦੀਆਂ ਟਾਈਮ ਪਾਸ ਕਰਨਾ ਪੈਂਦਾ ਸੀ। ਅਤੇ ਸੋ ਯਾਰ ਨਹੀਂ ਚੱਲੇ ਗੱਡੀ ਨੂੰ ਵੀਲ ਪਵਾਉਣ, ਅਤੇ ਵੀਲ ਪਾਉਣ ਤੋਂ ਪਹਿਲਾਂ ਗੱਡੀ ਨੂੰ ਆਪਾਂ ਕਰਾਵਾਂਗੇ ਵਾਸ਼, ਅਤੇ ਫਿਰ ਵੀਲ ਪਹੁੰਚ ਜਾਵਾਂਗੇ। ਅਤੇ ਵੀਲ ਪਹੁੰਚ ਜਾਵਾਂਗੇ ਅਤੇ ਬਾਈ ਨੂੰ ਮੈਂ ਕਹਿਤਾ ਸੀ, ਮੈਂ ਬਾਈ ਜੀ ਅਸੀਂ ਤੁਰ ਕੇ ਜੇ ਕਰੋ ਤੁਸੀਂ ਟਾਇਰ ਅਤੇ ਵੀਲਾਂ ਦੀ ਫਿਟਿੰਗ ਓਕੇ ਕਰ ਦਿਉ ਕਿ ਜਿਹੜਾ ਸਾਨੂੰ ਬਾਹਰ ਟਾਈਮ ਉੱਥੇ ਬਹਿਣਾ ਨਾ ਪਵੇ। ਸੋ ਗੱਡੀ ਸਾਡੀ ਧੁੱਪੇ ਲੱਗੀ ਤਪ ਗਈ ਹੋਣੀ ਆ, ਅਤੇ ਗੁਰੀ ਵੀਰ ਇਹਨੂੰ ਮਾੜਾ ਸੈਲਫ ਮਾਰਦਾ ਜਾਵੇ, ਅਤੇ ਜਦੋਂ ਸੈਲਫ ਮਾਰੋਗੇ ਤਾਂ ਉਹ ਤੋਂ ਬਾਅਦ ਆਪਾਂ ਰੀਲਾਂ ਫੋਟੋ ਵਾਲਾ ਕੱਟਾ ਕੱਟੀ ਕੱਢ ਦਈਏ। ਮਾੜਾ ਜਿਹਾ ਖੂਨ ਰਹਿ ਗਿਆ 10 ਗ੍ਰਾਮ ਅਤੇ ਰੰਗ ਅਜੇ ਵੀ ਲਾ ਲਓ ਲਾਲ, ਤਾਂ ਕਰਕੇ ਮੈਂ ਕਹਿੰਦਾ ਨਾ 2-3 ਮਹੀਨੇ ਬਾਅਦ ਟੈਸਟ ਕਰਵਾ ਲਿਆ ਕਰੋ, ਪਤਾ ਨਹੀਂ ਦਾ ਸਿਸਟਮ ਕਿੱਧਰ ਨੂੰ ਹੋ ਜਾਣਾ ਹੈ ਨਾ। ਲੈ ਵੀ ਮਿੱਤਰਾ ਯਾਰ ਨਹੀਂ ਚੱਲੇ, ਪਰ ਗਰਮੀ ਨਾਲ ਜਿਹੜੇ ਬੰਦਿਆਂ ਦੇ ਬੁਰੇ ਹਾਲ ਹੋਣ ਡੇ ਨਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਬੜਾ ਕੰਮ ਔਖਾ ਪਿਆ ਜੇ। ਗਰਮੀ ਪਲੱਸ ਮੀਂਹ ਅਤੇ ਪਲੱਸ ਤਵਾੜ, ਹੁਣ ਕਈਆਂ ਨੂੰ ਇਹ ਨਹੀਂ ਪਤਾ ਕਿ ਤਵਾੜ ਕੀ ਹੁੰਦਾ ਆ, ਚਮਾਸਾ, ਕਈ ਚੀਜ਼ਾਂ ਦੇ ਆਪਾਂ ਇਹਨਾਂ ਨਾਂ ਦੇ ਸਕਦੇ ਹਾਂ, ਪਰ ਇੰਨੀ ਕੁ ਮੰਦੀ ਹਾਲਤ ਆ ਨਾ ਮੈਂ ਨਾ ਦੱਸ ਨਹੀਂ ਸਕਦੇ। ਬੜੇ ਔਖੇ ਹੋਏ ਤਿਆਰ ਹੋਏ ਅੱਜ ਬੜੇ ਦਿਨਾਂ ਬਾਅਦ, ਅਤੇ ਉਹ ਵੀ ਇੱਕ ਚੀਜ਼ ਰਹਿ ਗਈ, ਉਹਨਾਂ ਨੂੰ ਮੈਂ ਬਾਹਰ ਕੱਢੂੰਗਾ ਵੀਡੀਓ ਬਣਾ ਲੈਗੀ ਵੀਰ ਜੀ। ਗੱਲ ਇੱਦਾਂ ਕਿ ਮੀਂਹ ਆਉਣ ਡਿਆ ਵਾ, ਗਰਮੀ ਨਾਲ ਬੁੰਦਲੇ ਫਿਰਦੇ ਪਤਾ ਕੁਛ ਨਹੀਂ ਲੱਗਣ ਡਿਆ। ਚੱਲ ਪਿਆ ਨਾ, ਲੈ ਵੀ ਮਿੱਤਰਾ ਨਾਲ ਮੀਂਹ ਪੈਣ ਡਿਆ ਪਿਆ ਜੀ, ਅਤੇ ਨਾਲ ਧੁੱਪ ਲੱਗੀ ਜੀ, ਅਤੇ ਨਾਲ ਸਾਨੂੰ ਗਰਮੀ ਬਹੁਤ ਜੀ ਲੱਗਣ ਡੀ ਆ। ਕਿ ਗੱਲ ਕਰਦੀ ਕਿ ਅਸੀਂ ਕੁਝ ਨਹੀਂ ਕਰਦੇ, ਗੁਰੀ ਵੀਰ ਦਾ ਜਿਹੜਾ ਕਹਿਣਾ ਉਹ ਇਹ ਆ ਅਤੇ ਗੱਲ ਸੱਚੀ ਆ, ਅਸੀਂ ਕੁਝ ਨਹੀਂ ਕਰਦੇ। ਏਸੀਆਂ ਦੀ ਵੀ ਬੱਸ ਹੋਈ ਪਈ ਯਾਰ, ਕਿ ਜਿੰਨੀ ਗਰਮੀ ਜ਼ਿੰਦਗੀ 'ਚ 30 ਸਾਲ ਮੇਰੀ ਉਮਰ ਹੋ ਗਈ, ਜਿੰਨੀ ਗਰਮੀ ਐਤਕੀ ਪਈ ਆ ਨਾ, ਅਤੇ ਮੈਂ ਨਾ ਬਹਿ ਜਾ ਕਰਾਤੀ ਗਰਮੀ ਨੇ ਐਤਕੀ। ਹਾਂ ਬਈ ਜਹਾਜ ਕਿਤੇ ਡੰਡੇ ਵੇ ਵੇਖਿਓ ਭਾਊ, ਇੱਕ ਗਾੜੀ ਪਲੇਟ 'ਚ ਵੀ ਫਸਿਆ ਪਿਆ ਜੀ। ਲੈ ਵੀ ਮਿੱਤਰਾ ਧੁੱਪ ਵੀ ਲੱਗੀ ਜੇ, ਮੀਂਹ ਵੀ ਪੈਣ ਡਿਆ ਜੇ, ਹੈ ਇਹਨੂੰ ਆਹ ਸੌਣ ਦਾ ਮਹੀਨਾ ਚੱਲਣ ਡਿਆ ਨਾ। ਲੈ ਵੀ ਇਹਨੂੰ ਕਹਿੰਦੇ ਸੌਣ ਦਾ ਮਹੀਨਾ, ਸਹੀ ਗੱਲ ਹੈ। ਕੱਲ੍ਹ ਪਰਸੋਂ ਦੀ ਗੱਲ ਕਿੱਥੇ ਸੀ ਆਪਾਂ ਜਦੋਂ ਜਹਾਜ ਚੰਡੀਗੜ੍ਹ ਆਉਣ ਡਿਆ ਸੀ, ਚੰਡੀਗੜ੍ਹ ਮੀਂਹ ਨਹੀਂ ਰਾਹ, ਜਲੰਧਰ ਮੀਂਹ ਮਿਲਿਆ, ਫਿਰ ਪਿੰਡ ਮੀਂਹ ਹੈਗਾ ਨਹੀਂ, ਬਸ ਇਹ ਕਹਾਂ। ਹਾਂ ਗਾੜੀ ਮੇਰੇ ਹਿਸਾਬ ਨਾਲ ਨਹੀਂ ਆਇਆ ਗਾੜੀ, ਲੈ ਇੱਧਰ ਨਹੀਂ ਜੇ ਮੀਂਹ ਹੈਗਾ ਮਿੱਤਰੋ, ਮਾੜੀ ਮਾੜੀ ਸੰਭਾਵਨਾ ਬਣਦੀ। ਹਾਂ ਤੂੰ ਵੀ ਆਖਣ ਡਿਆ ਸਰਪੰਚ ਪਿੱਛੇ ਇਕੱਲਾ ਖੱਬੀ ਜਾਂਦਾ ਏਸੀ ਨਾਲ ਹੈ। ਅਸਲ ਦੇ ਵਿੱਚ ਨਾ ਜਦੋਂ ਮੈਂ ਜੋਬ ਕਰਦਾ ਸੀ ਤੇ ਉਦੋਂ ਨਾ ਉਹ ਯੂਨੀਫਾਰਮ ਵਿੱਚ ਟੰਗਦਾ ਨਾ, ਉਹ ਏਸੀ ਵਾਲੇ ਜਿਹੜੇ ਵੈਂਟਰ ਜੇ ਹੁੰਦੇ ਆ, ਉਹਨਾਂ ਦੇ ਟੰਗ ਟੰਗ ਕੇ ਯੂਨੀਫਾਰਮ, ਤੇ ਉਹ ਮੈਂ ਕੀਤੇ ਖਰਾਬ ਦੇ ਹਵਾ ਜਦੋਂ ਛੱਡਦੇ, ਤੇ ਕਦੀ ਹਵਾ ਕਿਸੇ ਦੀ ਖਿੱਚੀ ਜਾ ਕੇ ਲਾਈਦੀ, ਕਦੀ ਕਿਸੇ ਦੀ ਖਿੱਚੀ ਜਾ ਕੇ ਲਾਈਦੀ ਆ। ਲੈ ਵੀ ਮਿੱਤਰਾ ਪਹੁੰਚ ਗਈ ਯਾਰ ਨਹੀਂ ਅੰਮ੍ਰਿਤਸਰ, ਤੇ ਮੈਂ ਸੋਚਿਆ ਪਹਿਲਾਂ ਗੱਡੀ ਧਵਾ ਲਈ ਜਾਵੇ, ਲਿਸ਼ਕ ਪੁਸ਼ਕ ਕੇ ਜਦੋਂ ਵੀਲ ਪਾਵਾਂਗੇ ਤੇ ਫਿਰ ਕੰਨ ਗੱਲਾਂ ਕਰਾਵਾਂਗੇ, ਤੇ ਸੋ ਗੱਡੀ ਵਾਸ਼ਿੰਗ ਲਾ ਕੇ ਨਾਲੇ ਪੇਟ ਪੂਜਾ ਕਰ ਲਾਂਗੇ, ਫਿਰ ਕੰਮ ਦੂਜਾ ਹੋ ਜੂਗਾ। ਲੈ ਬਈ ਪੈਸੇ ਵਾਲੀ ਗੱਡੀ ਆ ਰਹੀ ਹੈ ਸਾਹਮਣੇ ਤੋਂ ਬਾਈ, ਐਕਚੁਲੀ ਕੈਮਰਾ ਲੱਗਾ, ਕੋਈ ਗੱਲ ਨਹੀਂ, ਅਸੀਂ ਵੀਰ ਜੀ ਇਹ ਕੰਮ ਵਾਲੇ ਨਹੀਂ ਹੈਗੇ, ਮੈਨੂੰ ਖਾਣ ਪੀਣ ਜੋਗੇ ਰੱਬ ਉਦਾਂ ਦੇਈ ਜਾਂਦਾ ਆ, ਬਸ ਠੀਕ ਆ, ਟਾਈਮ ਪਾਸ ਹੋਈ ਜਾਂਦਾ ਬਹੁਤ ਵਧੀਆ।
ਕੀ ਦੱਸੀਏ ਕੀ ਦੱਸੀਏ ਕਿੱਦਾਂ ਟਾਈਮ ਪਾਸ ਹੋਣ ਡਿਆ ਕਿਸੇ ਵੇਲੇ ਸੋਹਣਾ ਵੀ ਗਹਿਣਾ ਪਾਉਣਾ ਪੈ ਜਾਂਦਾ ਆ ਬੜਾ ਕੁਝ ਕਰਨਾ ਪੈਂਦਾ ਜਾਣ ਮੇਰੀ ਜ਼ਿੰਦਗੀ ਦੇ ਵਿੱਚ ਵੇਖਣ ਨੂੰ ਤਾਂ ਸਾਰਿਆਂ ਨੂੰ ਬੜੇ ਚੰਗੇ ਲੱਗਦੇ ਇੱਕ ਦੂਜੇ ਦਾ ਦੂਜੇ ਦੇ ਹੱਥ ਢੋਲ ਵੱਜਦਾ ਬੜਾ ਸੋਹਣਾ ਲੱਗਦਾ ਜੀ ਇਹਦਾ ਭੰਗੜਾ ਹੀ ਪਾਈ ਜਾਈਏ ਜਦੋਂ ਢੋਲ ਕਿਤੇ ਆਪ ਜਾਣਾ ਪੈ ਜਾਂਦਾ ਤਾਂ ਫਿਰ ਮੈਂ ਨਾ ਕੀ ਦੱਸੀਏ ਕਹਿੰਦੇ ਕੌਣ ਆ ਗਿਆ ਕਹਿੰਦੇ ਸ਼ਾਹ ਜੀ ਆ ਗਏ ਸ਼ਾਹ ਜੀ ਕੰਮ ਕਰ ਦਿਓ ਕਿੰਨੇ ਕਾ ਗੱਡੀ ਵਾਸ਼ ਕਰ ਦਿਓ ਇਹੋ ਜੀ ਅਸੀਂ ਵੀਲ ਪਾਉਣੇ ਚਮਕਾ ਮਾਰਦੀ ਆ ਵੀ ਉੱਧਰੋਂ ਕਰ ਦਿੰਦੇ ਹਾਂ ਸਾਨੂੰ ਗੱਡੀ ਆਪਣੇ ਥਾਰ ਦੀ ਦਿਓ ਚਾਬੀ ਅਸੀਂ ਯੂਜ਼ਰਸ ਵੀ ਕਹੀਏ ਉਹਨਾਂ ਚਿਰ ਉਤਾਰ ਦੀ ਚਾਬੀ ਦੇ ਲੈ ਵੀ ਮਿੱਤਰ ਕਹਿੰਦੇ ਕੀ ਹੋ ਗਿਆ ਕਹਿੰਦੇ ਬੈਗ ਪਸ ਗਿਆ ਗੁਰੀ ਵੀਰ ਦਾ ਲੈ ਵੀ ਮਿੱਤਰ ਥਾਰ ਚੱਕ ਲਈ ਮੁੰਡਿਆਂ ਨੇ ਡਰਾਈਵਰ ਲਾ ਕੇ ਥਾਰ ਤੇ ਮਾਰਾਂਗੇ ਗੇੜੀਆਂ ਗੇੜੀਆਂ ਕਰਦੀਆਂ ਭਾਈ ਜੂਸ ਪੀਣ ਚੱਲੇ ਭੁੱਖ ਲੱਗੀ ਮੈਂ ਪਹਿਲਾਂ ਪੇਟ ਪੂਜਾ ਕਰ ਲਈ ਹੈ ਗੱਡੀ ਦੇ ਨਾਲ ਆਪੇ ਧੋਤਨੀ ਵੀਰ ਹੋਣਾ ਨੇ ਦੋਹਰੇ ਜੂਸ ਦੇ ਗਲਾਸ ਭਰਾ ਲਈ ਹੁਣ ਪੀਤੇ ਨੀ ਜਾਣ ਡੇ ਮਾੜੀ ਹੋਣ ਡੀ ਮੁੰਡਿਆਂ ਨਾਲ ਸੁੱਟਣ ਨੂੰ ਫਿਰਦੇ ਦੋਵੇਂ ਜਾਣੇ ਪਰ ਜੇ ਸੁੱਟਿਆ ਤੇ ਮਾੜੀ ਗੱਲ ਜੇ ਭਾਵੇਂ ਸਾਹ ਲੈ ਲੈ ਕੇ ਪੀਓ ਤੇ ਪੀਣੇ ਪੈਣੇ ਆ ਹੈਂ ਆਹ ਵੀ ਆਪਾਂ ਆਪਣਾ ਮੀਲ ਜਿਹੜਾ ਵਾ ਉਹ ਸ਼ਡਿਊਲ ਆਪਣੇ ਦੇ ਹਿਸਾਬ ਨਾਲ ਚੱਲਣ ਡਿਆ ਕੰਮ ਸਰਪੰਚਾ ਬੈਠ ਸਿਰਫ ਇੱਕੋ ਗੱਲ ਮਾੜੀ ਥਾਰ ਦੇ ਕੇ ਜਿਹੜਾ ਸੀੜਕਾਂ ਕਰਕੇ ਪਿੱਛੇ ਬਹਿਣਾ ਪੈਂਦਾ ਤੇ 5 ਡੋਰ ਆਉਣ ਦੀ ਕੋਈ ਸੰਭਾਵਨਾ ਨਹੀਂ ਆ ਸੋ ਜਿਨ੍ਹਾਂ ਕੋਲ ਥਾਰਾਂ ਹੈਗੀਆਂ ਸੇ ਥਾਰ ਨਾਲ ਸਾਰੋ ਜੇ 5 ਡੋਰ ਜਿੱਦਣ ਆ ਗਈ ਉਦਣ ਕੰਮ ਹੋ ਜਾਣਾ ਓਕੇ ਰਿਪੋਰਟ ਆ ਵੀ ਸੋਹਣੇ ਆ ਨਾ ਸੀਟ ਕਵਰ ਯਾਰ ਇਹ ਵੀ ਆਟੋ ਫੋਮ ਦੇ ਚਲੋ ਆ ਜਾਓ ਮੈਂ ਵੀ ਮਿੱਤਰਾ ਰਾਣੀ ਵਾਸ਼ ਕਰਾਤੀ ਜੇ ਤੇ ਹੁਣ ਇਹਦੇ ਵਿੱਚ ਪਾਈਏ ਵੀਲ ਨਵੇਂ ਤੇ ਹੁਣ ਵੀਲ ਪਾਉਣ ਦਾ ਮਜ਼ਾ ਵੀ ਆਊਗਾ ਚਾਬੀ ਕਿਹਦੇ ਕੋਲ ਆ ਚਾਬੀ ਲਿਆਂਦੀ ਮੈਂ ਤੁਹਾਡੇ ਆਸਰੇ ਰਹਿ ਗਿਆ ਵੇਖ ਲਓ ਵੀ ਮਿੱਤਰਾ ਰਾਣੀ ਨੂੰ ਐਂ ਨਕੋ ਨੱਕ ਚਮਕਾ ਕੇ ਤੇ ਚੱਲੇ ਆ ਹੁਣ ਵੀਲ ਪਾਉਣ ਕਹਿੰਦਾ ਗੱਲਾਂ ਕਰਾਉਣਾ ਹੈ ਵੀ ਮਿੱਤਰਾ ਪਹੁੰਚ ਗਈ ਯਾਰ ਹੁਣੀ ਦੁਕਾਨ ਤੇ ਦੁਕਾਨ ਵਾਲੇ ਭਾਉਣ ਗਈਏ ਭਾਜੀ ਦਿਨੇ ਦਿਨੇ ਵਿਹਲਾ ਕਰ ਦੋ ਤੇ ਬੜੀ ਚੰਗੀ ਗੱਲ ਆ ਪਰ ਬਾਬੇ ਦੀ ਕਿਰਪਾ ਨਾਲ ਇੱਥੇ ਵੀ ਰਸ਼ ਫੁੱਲ ਹੀ ਹੋਇਆ ਪਿਆ ਵੀਲੋ ਵੀਲੀ ਹੋਣ ਡਿਆ ਕੰਮ ਤੇ ਬੱਲਾ ਬੱਲਾ ਹੋ ਜੂਗੀ ਫਿਰ ਲੇਟ ਹੋਵਾਂਗੇ ਗੁਰੂਵੀਰ ਲੱਗਦਾ ਗੱਡੀ ਲਾਉਣ ਥਾਂ ਨਹੀਂ ਹੈਗਾ ਮਿੱਤਰਾ ਕਹਿੰਦੇ ਕੀ ਕਰੀ ਜਾਂਦੇ ਕਹਿੰਦੇ ਜੀਬ ਰੂਬੀ ਕਾਂ ਤੇ ਗੇੜੀ ਮਾਰ ਲੱਗੇ ਨਾਲ ਗੁਰੂਵੀਰ ਗਾਣੋ ਗਾਣੀ ਹੋਇਆ ਪਿਆ ਕੰਮ ਸਾਡੇ ਕਨੈਕਟ ਨਹੀਂ ਹੋਣ ਡਿਆ ਕਾਹਨੂੰ ਗੱਲਾਂ ਆਈਆਂ ਪਈਆਂ ਜੇ ਕਨੈਕਟ ਹੋ ਗਿਆ ਤੇ ਫਿਰ ਹੋਰ ਕਾਹਨੂੰ ਗੱਲਾਂ ਆ ਰਹੀਆਂ ਫਿਲਹਾਲ ਅਸੀਂ ਗੱਡੀ ਗੁੱਡੀ ਮੈਂ ਗਾੜੀਆਂ ਮੋੜ ਕੇ ਲਿਆਉਂਗੇ ਬਹਿ ਕੇ ਜਾਣ ਦੀਏ ਰੀਲਾਂ ਲੂਰਾਂ ਅਸੀਂ ਬਣਾ ਲਈਆਂ ਗੱਡੀ ਤੇ ਹੈ ਲੁੱਕ ਚੈੱਕ ਕਰੋ ਤੁਸੀਂ ਭਰਾ ਦੀ ਕਿ ਰੂਬੀ ਕੌਣ ਫੱਬਦੀ ਮੈਨੂੰ ਇੰਸਟਾਗ੍ਰਾਮ ਤੇ ਵੇਖ ਕੇ ਦੱਸਿਓ ਮਾੜਾ ਜਿਹਾ ਹੈ ਕੀ ਆ ਟੈਚ ਨਹੀਂ ਆ ਮੈਂ ਗੱਡੀ ਤੋਰਨੀ ਨੀ ਨਾ ਉਹਨਾਂ ਚਿਰ ਗੱਡੀ ਤੁਰੂ ਕੁਝ ਜਾਂ ਜੇ ਤੁਸੀਂ ਕੋਈ ਗਾਣਾ ਪਾਣੀ ਨਹੀਂ ਸੁਣਾਓਗੇ ਗੁਰੂਵੀਰ ਉਹਨਾਂ ਚਿਰ ਗੱਡੀ ਇਹ ਬਿਲਕੁਲ ਨਹੀਂ ਤੁਰੂਗੀ ਬਿਲਕੁਲ ਨਹੀਂ ਤੁਰੂਗੀ ਲੈ ਵੀ ਮਿੱਤਰੋ ਇੰਸਟਾਗ੍ਰਾਮ ਚੈੱਕ ਕਰਿਓ ਉੱਤੇ ਪੋਸਟ ਪਾ ਦੇਣੀ ਆਪਾਂ ਮਤਲਬ ਕਿ ਪਾਤੀ ਆ ਬਲੌਗ ਉੱਤੇ ਚਲੋ ਕੱਲ੍ਹ ਇੱਕ ਦਿਨ ਬਾਅਦ ਅਪਲੋਡ ਹੋਣਾ ਹੁੰਦਾ ਵਾ ਅਤੇ ਅੱਜ ਮੈਂ ਬਣਾਉਂਦੇ ਪੋਸਟ ਇੰਸਟਾਗ੍ਰਾਮ 'ਤੇ ਪਾ ਦਿੱਤੀ ਆ ਅਤੇ ਤੁਸੀਂ ਹੁਣ ਚੈੱਕ ਕਰਕੇ ਦੱਸੋ ਕਿ ਰੂਬੀ ਕੌਣ ਤੁਹਾਡੇ ਭਰਾ ਨੂੰ ਸੂਟ ਕਰਦੀ ਆ ਪਰ ਇਹ ਨਾ ਕਿਉਂ ਲੈਣੀ ਆ ਇਹ ਆਪਣੇ ਜਿਹੜੇ ਭਰਾ ਕਿਉਂ ਹੈਗੀ ਆਪਾਂ ਇਹਦੇ ਨਾਲ ਹੀ ਫੋਟੋ ਸਟੋਰੀ ਪਾਲਿਆ ਕਰਨੀ ਜੀ ਇਸ ਲਈ ਕੋਈ ਨਹੀਂ ਬਾਬਾ ਮਿਹਰ ਕਰੇ ਇਹ ਵੀ ਆਜੂਗੀ ਪਰ ਆਪਣੇ ਭਰਾ ਦੀ ਆ ਅਤੇ ਆਪਾਂ ਨੂੰ ਮਾਣ ਇਸ ਚੀਜ਼ ਦੇ ਕੇ ਤਾਂ ਹੀ ਵਗੀਰਾ ਕਹਿੰਦਾ ਲੈਂਦਾ ਕਿ ਰੱਬ ਮੇਰੇ ਯਾਰਾਂ ਨੂੰ ਵੱਡੀਆਂ ਵੱਡੀਆਂ ਗੱਡੀਆਂ ਦੇਵੇ ਜਦੋਂ ਅਸੀਂ ਕਿਤੇ ਹੂੜਾ ਹੂੜਾ ਲੈ ਲਈਦਾ ਵਾ ਇੰਨਾ ਹੀ ਸੁੱਖ ਹੁੰਦਾ ਵਾ ਹੈ ਨਾ ਅਤੇ ਜੈਲਸੀ ਕਰਨਾ ਚੰਗਾ ਵਾ ਖੁਸ਼ ਹੋਣਾ ਚਾਹੀਦਾ ਸਾਡੇ ਭਰਾ ਦੇ ਕੋਲ ਗੱਡੀਆਂ ਹੈਗੀਆਂ ਵੱਡੀਆਂ ਵੱਡੀਆਂ ਕਿਸੇ ਕੋਲ ਫੋਰਚੂਨਰ ਆ ਕਿਸੇ ਕੋਲ ਸਵਿਫਟ ਆ ਕਿਸੇ ਕੋਲ i20 ਆ ਹੈ ਕਿਸੇ ਕੋਲ ਆਪਣੇ ਰੂਬੀ ਕੌਣ ਆ ਕਿਸੇ ਕੋਲ ਪਜੈਰੋ ਆ ਕਿਸੇ ਕੋਲ ਸਕੋਰਪੀਓ ਆ ਸਾਰੇ ਗੱਡੀਆਂ ਗੱਦੀਆਂ ਪਰ ਸਾਡੇ ਗਰੁੱਪ ਦੇ ਵਿੱਚ ਚਲੋ ਸੁੱਖ ਤਾਂ ਹੈਗਾ ਨਾ ਅੱਛਾ ਫਿਰ ਨਹੀਂ ਹੋਇਆ ਟੈਚ ਥੋੜ੍ਹਾ ਰਹਿ ਗਿਆ ਮੈਨੂੰ ਗੱਡੀ ਦਾ ਕਰਨੀ ਪੈਣੀ ਲੱਗਦਾ ਮੈਨੂੰ ਨਹੀਂ ਲੰਘੀ ਜਾਓ ਗੱਡੀ ਲੰਘੀ ਲੰਘੀ ਬਈ ਚਲੋ ਜੀ ਸਰ ਗੇੜੀ ਮਾਰਨ ਕਾਹਦੇ ਗਏ ਬੰਦੇ ਮੈਂ ਨਾ ਮੁੜਕੋ ਮੁੜਕੀ ਹੋ ਗਏ ਆ ਗਏ ਲਓ ਵੀ ਮਿੱਤਰਾ ਬੜੇ ਵੀਰ ਭਰਾ ਡਿਮਾਂਡ ਕਰਦੇ ਕਿ ਬਲੈਕ ਵੀ ਪਾ ਕੇ ਵਿਖਾ ਦਿਓ ਸਿਲਵਰ ਵੀ ਦੋਵੇਂ ਵੀਰ ਗੱਡੀ ਨੂੰ ਫਿੱਟ ਕਰਨ ਵਾਸਤੇ ਬਾਹਰ ਬੰਦੇ ਲਾਤੇ ਆ ਪਹਿਲਾਂ ਇਹੋ ਹੀ ਨਾ ਇਕੱਲਾ ਸਿਲਵਰ ਚਾੜ ਦੇਣਾ ਕਿਉਂਕਿ ਸਿਲਵਰ ਦੇ ਕਮੈਂਟ ਜ਼ਿਆਦਾ ਆਏ ਸੀ ਪਰ ਵਿੱਚ ਇੱਕ ਡਿਮਾਂਡ ਬੜੀ ਸੋਹਣੀ ਆਈ ਵੀਰਾਂ ਦੀ ਕਹਿੰਦੇ ਕਿ ਬਲੈਕ ਵੀ ਅਤੇ ਸਿਲਵਰ ਵੀ ਦੋਵੇਂ ਚਾੜ ਕੇ ਵਿਖਾ ਦਿਓ ਅਤੇ ਇੱਕ ਪਾਸੇ ਬਲੈਕ ਅਤੇ ਇੱਕ ਪਾਸੇ ਸਿਲਵਰ ਫਿੱਟ ਕਰਾ ਕੇ ਫਿਰ ਤੁਹਾਨੂੰ ਵਿਖਾ ਦਿੰਦੇ ਹਾਂ ਹਾਂ ਉਹ ਬਲੈਕ ਹੈ ਉਹਦੇ ਵਿੱਚ ਸਰਪੰਚ ਬਾਹਰ ਗੇੜੀ ਮਾਰਨ ਗਿਆ ਤੇ ਵੀਲੇ ਵੇਖਿਆ ਸਰਪੰਚ ਨੇ ਕਹਿ ਦਿੱਤਾ ਤੁਸੀਂ ਦੱਸੋ ਮਾੜਾ ਜਿਹਾ ਆ ਜਾਓ ਫਿਰ ਸਿਲਵਰ ਪਾਇਆ ਜੇ ਬਲੈਕ ਪਾ ਕੇ ਨਹੀਂ ਦੇਖਿਆ ਤੇ ਵੇਹਨੇ ਆ ਕੀ ਲੁੱਕ ਨਿਕਲ ਕੇ ਆਈ ਆ ਗੁਰੂਵੀਰ ਦੱਸੋ ਫਿਰ ਕਿਹੜਾ ਸੋਹਣਾ ਲੱਗਦਾ ਸਿਲਵਰ ਸੋਹਣਾ ਲੱਗਦਾ ਕਰਾ ਦੀ ਚੈੱਕ ਮੁੰਡਿਆਂ ਲੁੱਕ ਫਿਰ
ਲੈ ਵੀ ਮਿੱਤਰਾ ਕਰੋ ਚੈੱਕ ਕਹਿੰਦੇ ਸਿਲਵਰ ਜ਼ਿਆਦਾ ਸੋਹਣਾ ਲੱਗਦਾ ਬਾਕੀ ਜਿਹੜੇ ਭਰਾ ਵਲੌਗ ਵੇਖਣ ਦੇ ਆ ਉਹ ਦੱਸ ਦਿਓ ਪਰ ਸਾਡੇ ਹਿਸਾਬ ਨਾਲ ਜਿਹੜੀ ਗ੍ਰੇਸ ਆਈ ਉਹ ਸਿਲਵਰ ਦੀ ਆਈ ਆ ਜਦੋਂ ਲਾਈਟਾਂ ਲੂਟਾਂ ਵਿੱਚ ਲੱਗ ਗਈਆਂ ਨਾ ਜਮ੍ਹਾਂ ਓਕੇ ਰਿਪੋਰਟ ਕੰਮ ਹੋ ਜਾਣਾ ਅਸੀਂ ਤਾਂ ਵੀਰ ਜੀ ਸਿਲਵਰ ਪਾਉਣਾ ਵੀ ਕਮੈਂਟ ਵੀ ਸਿਲਵਰ ਦੇ ਜ਼ਿਆਦਾ ਆਏ ਸੀ ਸਿਲਵਰ ਜਿਹੜਾ ਬਾਜੀ ਮਾਰ ਚੁੱਕਾ ਵਾ ਮੇਰੇ ਵੀਰੋ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਜੀ ਤੁਸੀਂ ਵੀਲ ਮੰਗਾ ਕੇ ਦਿੱਤੇ ਅਸੀਂ ਧੰਨਵਾਦ ਉਹ ਬੰਦੇ ਦਾ ਕਰ ਦਿੰਦੇ ਜਿਹੜਾ ਸਾਡੇ ਲਈ ਕੁਝ ਕਰਦਾ ਅਸੀਂ ਗੁਣ ਚੋਤ ਬੰਦੇ ਨਹੀਂ ਹੈਗੇ ਕਈ ਲੋਕ ਇੱਥੇ ਇਹੋ ਜਿਹੇ ਆ ਇਹ ਕੰਮ ਕੋਈ ਕਰਾਉਂਦਾ ਤੇ ਧੰਨਵਾਦ ਕਿਸੇ ਦਾ ਕਰਦੇ ਆ ਤੇ ਸਾਨੂੰ ਇਸ ਚੀਜ਼ ਦਾ ਬਹੁਤ ਦੁੱਖ ਲੱਗਦਾ ਆ ਹੈਂ ਅਸੀਂ ਧੰਨਵਾਦ ਉਹ ਬੰਦਾ ਕਰਨ ਦੇ ਜਿੰਨੇ ਸਾਨੂੰ ਵੀਲ ਮੰਗਾ ਕੇ ਦਿੱਤੇ ਬਹੁਤ ਬਹੁਤ ਧੰਨਵਾਦ ਕ੍ਰੀਏਟਿਵ ਵੀਲ ਸਾਡੇ ਭਾਊ ਪਰ ਸਾਡਾ ਤੇ ਭਰਾ ਇਹ ਆ ਹੈਂ ਸਿੱਧਾ ਨਾ ਤਾਂ ਨਹੀਂ ਦੱਸਦੇ ਸਰਪ੍ਰਾਈਜ਼ ਬੰਦੇ ਦੀ ਸ਼ਕਲ ਵਿਖਾਈ ਤੁਹਾਨੂੰ ਨਹੀਂ ਸ਼ਾਹ ਸਿਲਵਰ ਕਰ ਦੀ ਡਨ ਫਿਰ ਜਿਹੜੇ ਹਿਸਾਬ ਨਾਲ ਵਲੌਗ ਚ ਵੀਰਾਂ ਭਰਾਵਾਂ ਦੇ ਕਮੈਂਟ ਆਏ ਆ ਸਿਲਵਰ ਦੇ ਆਏ ਆ ਜਾਨ ਮੇਰੀ ਸਿਲਵਰ ਜਿਹੜਾ ਉਹ ਬਾਜੀ ਮਾਰ ਚੁੱਕਾ ਆ ਸਿਲਵਰ ਸੋਹਣਾ ਲੱਗ ਰਿਹਾ ਬਹੁਤ ਸਿਲਵਰ ਦੇ ਵਿੱਚ ਅਸੀਂ ਲਾਈਟਾਂ ਲਵਾਵਾਂਗੇ ਜੇ ਪਰ ਗੱਡੀ ਨੂੰ PPF ਹੋਣੀ ਹੈ ਜਦੋਂ PPF ਹੋ ਗਈ ਤਾਂ ਚਮਕ ਉਹਦੀ ਹੋਰ ਵੱਧ ਜਾਣੀ ਹੈ ਤੇ ਸਿਲਵਰ ਵੀਲਾਂ ਲਾਈਟਾਂ ਲਵਾ ਕੇ ਕੱਲ ਨੂੰ ਗੱਲਾਂ ਕਰਾ ਦੇਣੀਆਂ ਯਾਰ ਹੋਣਾ ਮਸ਼ਹੂਰੀ ਆ ਗਈ ਮਸ਼ਹੂਰੀ ਲੈ ਵੀ ਮਿੱਤਰਾ ਇਹਨਾਂ ਦਾ ਦੁੱਧ ਪੀਂਦੇ ਤੁਸੀਂ ਇਹਦਾ ਨਹੀਂ ਪੀਂਦੇ ਜਿੱਦਾਂ ਤੂੰ ਗਾਹ ਗੱਲ ਕਰੀ ਜਾਣਾ ਇਹਦਾ ਨਹੀਂ ਇਹਨਾਂ ਦਾ ਸਮਝਦਾਰ ਹੈ ਭਾਈ ਇਹ ਮੰਨੇ ਵਰਗੀ ਨਹੀਂ ਮੰਨੇ ਵਰਗਾ ਹੀ ਧਿਆਨ ਨਾਲ ਚੀਜ਼ ਚੈੱਕ ਤਾਂ ਕਰ ਲਈ ਹੁੰਦੀ ਆ ਲਾਈਟਾਂ ਲੱਗਣਗੀਆਂ ਨਾ ਉਦੋਂ ਨਜ਼ਾਰਾ ਆਉਣਾ ਜੀ ਲਾਈਟਾਂ ਲਾਉਣ ਵਾਲਾ ਭਾਊ ਵੀ ਕਾਬੂ ਕੀਤਾ ਆ ਕਨਾਲ ਵੀਰ ਲਾਈਟਾਂ ਹੁਣ ਜਿੱਦਣ ਤੂੰ ਲਾ ਕੇ ਦੇਗਾ ਫਿਰ ਗੱਲਬਾਤ ਬੰਨੀ ਆ ਹੈਂ ਤੁਸੀਂ ਗੱਡੀ ਦੇ ਕੇ ਜਾਓ ਗੱਡੀ ਇਹ ਤੁਹਾਨੂੰ ਸਵੇਰੇ ਤੁਹਾਨੂੰ ਮਿਲ ਜੂਗੀ ਤੇ ਕੰਮ ਲਾਈਟੋ ਲਾਈਟ ਜਦੋਂ ਹੋ ਗਿਆ ਤੇ ਓਕੇ ਰਿਪੋਰਟ ਉਦੋਂ ਹੋਣੀ ਆ ਓਕੇ ਰਿਪੋਰਟ ਇੱਦਾਂ ਵੀ ਆ ਪਰ ਲਾਈਟਾਂ ਨਾਲ ਫਿਰ ਬੜੇ ਚਿਰਾਂ ਬਾਅਦ ਲਾਈਟਾਂ ਪਾਉਣ ਲੱਗਾ ਲਾਈਟਾਂ ਭਲਾ ਕਦੋਂ ਪਾਈਆਂ ਜਦੋਂ ਆਪਾਂ ਕਰੋਮ ਪਾਏ ਹਾਰਡ ਕਰੋਮ 24 ਇੰਚ ਉਦੋਂ ਪਾਈਆਂ ਹਨਾ 2019 ਦੇ ਵਿੱਚ 2000 ਫਿਰ 23 ਦੇ ਵਿੱਚ ਅਸੀਂ ਫਿਰ ਚੰਗੀ ਕਲੀਨ ਨੱਪਣ ਡਿਆ ਗੁਰਾ ਸਭ ਕੋਲ ਬੇੜੀ ਫਿਰਦਾ ਚਲ ਆ ਬੰਬ ਭਾ ਦੋ ਦੋ ਹੱਥ ਕਰੀਏ ਆਪਾਂ ਪੀਣ ਨੂੰ ਵੀ ਆ ਗਈ ਸਰਪੰਚ ਜਾ ਫੜੀ ਥਾਉਣ ਜਾ ਹੋਰ ਛੋਟੀ ਹੋਣੀ ਪੁੱਛ ਵੀਰ ਨੂੰ ਮਾੜਾ ਜਿਹਾ ਉਹ ਕਿੱਥੇ ਲਿਆ ਵਾ ਮੈਂ ਤਾਂ ਖੋਲ ਕੇ ਖੜਾ ਮੈਨੂੰ ਖਵਾਉਣ ਲੱਗਾ ਯਾਰ ਕੋਈ ਨਹੀਂ ਹੈਗਾ ਸਾਡੇ ਕੋਲ ਪੁੱਛ ਲੈ ਕਰਾਂ ਕੀ ਜਾਂਦਾ ਵੀਰ ਫਰਿੱਜ ਕਾਬੂ ਕਰਾਂ ਆਪਾਂ ਕਹਿ ਲਈ ਤੂੰ ਆਦਰ ਮੈਂ ਆਹ ਮੋਟੇ ਨਹੀਂ ਆਉਣੇ ਆਇਆ ਮੋਟਾ ਤੇਰੇ ਕਰਮਾਂ 'ਚ ਹੈਗਾ ਸਾਡੇ ਵਿੱਚ ਆਇਆ ਤੇਰੇ ਕਰਮਾਂ 'ਚ ਹੈਗਾ ਸਾਡੇ 'ਚ ਆਇਆ ਮੈਂ ਕਿੱਦਾਂ ਉਹਦਾ ਜਿਵੇਂ ਜਿੱਦਾਂ ਉਹਦਾ ਸੈਂਡਵਿਚ ਨੂੰ ਬਾਹਰ ਪਾਦਣੀ ਹੁੰਦੀ ਹੈ ਆਇਆ ਕੋਈ ਨਹੀਂ ਆਪਣੇ ਦੋਵਾਂ ਚੋਂ ਹੈਗਾ ਮੈਂ ਵੀ ਮੁੰਡਾ ਆਉਂਦੇ ਆ ਹੀ ਗਿਆ ਫਿਰ ਘਰਦਿਆਂ ਕੋਲ ਬਹੁਤ ਗਾਲ ਫਿਰਦੀ ਇਹਨੂੰ ਢਿੱਲ ਵੱਲ ਹੀ ਜਾਣਾ ਤੈਨੂੰ ਵਿਗਾੜ ਦੂੰਗਾ ਬੀਬਾ ਬੱਚਾ ਬਣ ਕੇ ਰਿਹਾ ਘਰੇ ਪਰ ਚੋਰੀ ਚਾਰੀ ਮੈਨੂੰ ਮਿਲ ਹੀ ਜਾਂਦਾ ਜੇ ਘਰ ਦੇ ਵਲੌਗ ਮਿਲਿਆ ਗੱਫਾ ਫਿਰ ਫਿਰ ਜਾਣਾ ਉਹ ਨਹੀਂ ਨਹੀਂ ਕੋਈ ਗੱਲ ਨਹੀਂ ਹੁਣ ਭਰਾਵਾਂ ਲੋੜ ਪੈ ਗਈ ਪੈਸਿਆਂ ਦੀ ਟੈਰ ਟੂਰ ਤੁਹਾਨੂੰ ਪਤਾ ਫਿਰ ਖਲਾਉਣਾ ਪੈਂਦਾ ਤੇ ਹੋਰ ਏਦਾਂ ਮੈਂ ਸਾਰੇ ਕੰਮ ਕਰ ਲੈਂਦਾ ਕਿ ਕੋਈ 10,000 ਫੜ 20,000 ਫੜ ਏਦਾਂ ਮੈਂ ਕੋਈ ਛਾਪ ਲੈਣ ਨਹੀਂ ਦਿੰਦਾ ਨਹੀਂ ਮੈਂ ਠੀਕ ਨਹੀਂ ਹੈਗਾ ਸੀ ਪਰ ਫਿਰ ਪੈਸਿਆਂ ਦੀ ਬਹੁਤ ਜ਼ਿਆਦਾ ਲੋੜ ਪੈ ਗਈ ਇੱਕ ਟਾਇਰ ਉਹ ਤਿੰਨਾਂ ਟਾਇਰਾਂ ਦੇ ਪੈਸੇ ਹੈਗੇ ਸੀ ਇੱਕ ਘਟਦਾ ਸੀ ਇੱਕ ਹੀ ਘਟਦੇ ਆ ਪੈਸੇ ਦੇ ਦਿੱਤੇ ਆ ਸਾਨੂੰ ਵੀ ਪੈ ਗਿਆ ਸਟੱਪਣੀ ਸਟੱਪਣੀ ਦੀ ਲੋੜ ਪੈਂਦੀ ਨਾ ਨਿਬੜੀ ਆ ਸਟੱਪਣੀ ਦੇ ਪਾਓ ਰੱਖ ਲੈਂਦੇ ਵਿੱਚ ਸਟੱਪਣੀ ਇਹ ਬਿਮਾਰ ਹੋਇਆ ਪਿਆ ਵਾ ਤੇ ਆਂਦੇ ਨਾ ਹਾਸੇ ਬੰਦ ਹੋਏ ਪਏ ਦੇ ਅੱਜ ਨਹੀਂ ਤੇ ਨਿਆਉਂਦੇ ਇਹੋ ਜਿਹਾ ਹਾਸਾ ਸੁਣਾਈ ਤੇ ਉਹ ਹੀ ਸਾਧ ਨਹੀਂ ਸਾਰੇ ਮੈਂ ਠੀਕ ਨਹੀਂ ਹੈਗਾ ਅੱਜ ਗੁੱਲਾ ਗੁੱਲ ਹੋਇਆ ਵਾ ਬਾਕੀ ਟਾਇਰ ਬੜੇ ਸੋਹਣੇ ਜੇ ਤੇ ਭਰਾ ਕੋਈ ਰੀਸ ਨਾ ਕਰੇ ਹੋਵੇ ਸਾਲ ਨਹੀਂ ਅਸੀਂ ਭਰਾ ਅਸੀਂ ਤੇ ਇਹ ਗੱਲ ਦੀ ਜੈਲਸੀ ਨਹੀਂ ਕਰਦੇ ਕਿਹਨੇ ਚੀਜ਼ ਪਾਈ ਹੋਵੇ ਅਸੀਂ ਵੀ ਪਵਾ ਲੈਂਦੇ ਅਸੀਂ ਇਹ ਚੀਜ਼ ਨਹੀਂ ਸਮਝਦੇ ਕਿ ਅਸੀਂ ਉਹਦੀ ਕਾਪੀ ਕਿਉਂ ਕਰੀ ਸਾਨੂੰ ਜਿਹੜੀ ਚੀਜ਼ ਚੰਗੀ ਲੱਗੀ ਅਸੀਂ ਕਰਾ ਲਈ ਦੀ ਅਸੀਂ ਨਹੀਂ ਕਿਤੇ ਜੈਲਸੀ ਕਰਦੇ ਕਈਆਂ 'ਚ ਇਹ ਵਾਲੀ ਆਦਮੀ ਲੈ ਯਾਰ ਉਹ ਚੀਜ਼ ਢਿੱਲੋਂ ਕਰਾਈ ਭਾਵੇਂ ਸੋਹਣੀ ਲੱਗਦੀ ਹੋਵੇ ਤਾਂ ਵੀ ਨਹੀਂ ਕਰਾਉਣੀ ਹੁੰਦੀ ਇਹਨਾਂ ਨੇ ਪਰ ਅਸੀਂ ਜੈਲਸੀ ਨਹੀਂ ਕਰਦੇ ਸਾਨੂੰ ਜੇ ਕਿਸੇ ਨੇ ਕੋਈ ਚੀਜ਼ ਪਵਾਈ ਸੋਹਣੀ ਲੱਗ ਗਈ ਅਸੀਂ ਕਰ ਲੈਣੀ ਹੁੰਦੀ ਆ ਆਹ ਫਰਕ ਆ
ਜਰਸੀ ਦਾ ਨਾਮ ਜਰਸੀ ਦੇ ਸਰਪੰਚ ਹੁਣਾਂ ਦਾ ਆਹ ਵੀਲ ਤੇ ਦਿਲ ਆ ਗਿਆ ਯਾਰ ਇਹ ਸਾੜੇ ਇਹ ਪੀਸ ਆਇਆ ਨਵਾਂ ਨਾ ਨੂੰ ਇਹ ਪੈਣਾ ਥਾਰ ਨੂੰ ਤੇ ਚੱਕਰ ਇਹ ਪੈਣ ਡਿਆ ਇਹ ਗੁਰੀ ਵੀਰ ਤੇ ਮਹਾਂਵੀਰ ਦੀ ਡਿਮਾਂਡ ਆ ਗਈ ਇਹ ਵੀਰ ਪਾ ਦਈਏ ਇਹ ਕਾਹ ਪੀਸ ਨਵਾਂ ਆਇਆ ਜੀ ਸਰਪੰਚ ਕਹਿੰਦਾ ਪੀਸ ਨੂੰ ਸੋਹਣਾ ਲੱਗਾ ਹੈਂ अपने सनी भी गड्डी में पाया सदा भर ਫਿਊਲ ਵਾਲੇ ਸਦਾ ਭਰ ਜੀਂਦੇ ਟਾਇਰ ਜਿਹੜੇ ਥਾਰ ਨੂੰ ਹੁਣ ਵੀ ਪਏ ਹੋਏ ਆ ਵੀ ਠੀਕ ਹੈਗੇ ਮਾੜੇ ਨਹੀਂ ਗਏ ਟਾਇਰ ਮਾਮਾ 26000 ਦਾ ਟਾਇਰ ਮਾੜੇ ਕਿਹੜੇ ਪਾਸੇ ਅਸ਼ੀਆ ਠੀਕ ਆ ਠੀਕ ਆ ਕਹਿੰਦਾ ਮੈਨੂੰ ਕਹਿੰਦਾ ਜਿਹੜੇ ਥਾਰ ਨੂੰ ਹੁਣ ਟਾਇਰ ਪਏ ਮਾੜੇ ਨਹੀਂ ਹੈਗੇ ਮੈਂ ਮਾੜੇ ਕਾਹਤੋਂ ਕਹਿ ਹੋਣੇ 26000 ਦਾ ਟਾਇਰ ਆ ਉਹ ਐਸੇ ਨਹੀਂ ਕਰਨਾ ਹੈ ਭਾਈ ਤੱਕੜਨੀ ਹੈ ਇੱਧਰ ਵੇਖ ਕਿੱਡਾ ਸੋਹਣਾ ਲੱਗਦਾ ਉਹ ਡਾਲ ਦੇ ਆਪਣਾ ਖਾਈ ਜੂ ਕਰਕੇ ਮੜਾ ਆਪਣਾ ਖਾਈ ਆਪਣਾ ਵੀ ਕਰੇ ਆਪਣੇ ਲਈ ਕਰੀ ਕਮੈਂਟ ਕਰੀ ਆਪਣੇ ਨਾਲ ਇੱਧਰ ਵੇਖੀ ਅੱਖਾਂ ਦੇ ਕੱਕਾ ਲੈ ਆਪਣਾ ਆਪਣਾ ਖਾਈ ਆਪਣਾ ਲੈਸ ਜ਼ਿਆਦਾ ਦੇ ਬੈਠੇ ਆਪਣਾ ਵੀ ਖਾ ਸਾਲੇ ਆਪਣਾ ਵੀ ਖਾ ਮੜਾ ਆਪਣਾ ਖਾ ਇੱਧਰ ਜ਼ਿਆਦਾ ਲੈਸ ਨਾ ਨਾ ਆਪਣਾ ਖਾਈ ਮੜਾ ਤੇਰਾ ਵੇਖਣਾ ਤੇ ਮੈਂ ਇਹਨਾਂ ਨੂੰ ਵੇਖਣ ਦਾ ਇੱਧਰ ਵੇ ਇੱਧਰ ਵੇ ਜਿਹੜਾ ਫਸਿਆ ਨਾ ਪਿੱਛੇ ਕੋਈ ਦਾਦਾ ਨਹੀਂ ਓਏ ਆ ਮੁੰਡਾ ਉਹ ਨਹੀਂ ਮੋੜ ਨਹੀਂ ਕਰਦਾ ਜਿਹੜਾ ਗੁਰੀਵੀਰ ਦੀ ਖਾਈ ਮੜੀ ਜੀ ਮੈਨੂੰ ਬਿੱਲੇ ਦੀ ਯਾਦ ਆ ਗਈ ਉਹ ਇਹ ਤੇ ਫਿਰ ਤੋਹਫਾ ਪੀਸ ਹੋਣਾ ਮਾਂ ਵੀ ਕਿੱਥੇ ਮਾਂ ਵੀ ਪਿੱਛੇ ਨਾ ਡੇਰ ਪੇ ਕਹਿੰਦੇ ਹਾਂ ਚੰਦ ਚੜ੍ਹੇਗਾ ਵੀ ਲੱਗਦਾ ਮੈਨੂੰ ਜਿਹੜੇ ਹਿਸਾਬ ਨਾਲ ਚੜ੍ਹ ਚ ਲੰਡੀ ਆ ਇੱਧਰ ਲੈਸ ਜ਼ਿਆਦਾ ਦੇ ਆ ਤੂੰ ਆ ਤੂੰ ਹੀ ਆ ਤੂੰ ਨਹੀਂ ਬੈਠਾ ਅੱਖਾਂ ਉਹ ਤੇਰਾ ਪਾ ਜੇ ਅੱਖਾਂ ਕਹੀਂ ਬੜੀਆਂ ਲੈਸ ਜ਼ਿਆਦਾ ਦੇ ਬੇਟੇ ਅੱਜ ਤੁਹਾਡੇ ਘਰ ਨਹੀਂ ਮੜਨਾ ਉਹ ਬੰਦੀ ਆ ਕਹਿੰਦੇ ਕੀ ਹੋਣ ਡਿਆ ਕਹਿੰਦੇ ਬੰਬ ਹੋਣੀ ਫੋਟੋ ਸ਼ੂਟ ਕਰੀ ਨਾ ਫੋਟੋ ਸ਼ੂਟ ਹੈ ਦਾਦਾ ਨੇ ਕਿੱਦਾਂ ਦਾ ਹੀ ਫੋਟੋ ਇਹਨੂੰ ਚਸਕਾ ਪਾਤਾ ਨਾ ਪੁੱਠਾ ਫੋਟੋਆਂ ਦਾ ਲੈ ਬੈਠੇ ਨਾ ਬੰਦੇ ਨੂੰ ਕਿਹੜੇ ਕੰਮ ਵਾਲਾ ਬੰਦਾ ਤੇ ਕਿਹੜੇ ਕੰਮੀ ਲਾਤਾ ਵਾ ਕਿਹੜੇ ਕੰਮ ਵਾਲਾ ਬੰਦਾ ਹੈ ਦਾਦਾ ਨਹੀਂ ਬੰਬ ਸਗੋਂ ਆਹ ਕੰਮ ਵਧੀਆ ਫੋਟੋ ਆਹ ਕੰਮ ਹੈਗਾ ਤੇ ਕੰਮ ਵਧੀਆ ਪਰ ਨਹੀਂ ਆਹ ਕੰਮ ਵਧੀਆ ਜੀ ਨਹੀਂ ਸਾਲਿਆ ਇਦਾਂ ਕਿਤੇ ਚਾਹ ਚੂ ਕਦੇ ਪੂਰਾ ਕਰ ਲਈਦਾ ਫੋਟੋ ਵੀ ਮਿੱਤਰਾ ਬਹੁਤ ਜ਼ਿਆਦਾ ਗਲਤ ਕਰਤੀ ਇਹਨਾਂ ਨੂੰ ਬਾਸ਼ਾ ਨਹੀਂ ਰਹਿ ਗਿਆ ਇਹਨਾਂ ਨੂੰ ਘਰੇੜਾ ਰਹਿ ਗਿਆ ਵਾ ਜਿਹੜਾ ਆਪਾਂ ਉਹ ਨਾ ਉੱਥੇ ਸੋਚਿਆ ਉਹ ਨਾ ਪਾ ਦੀ ਇਹਦਾ ਬੁਰੀ ਤੂੰ ਮਾਮਾ ਬੰਦਾ ਵੀ ਜਿਨਾਂ ਦਾ ਨਾਨੂੰ ਇਹ ਗੱਲ ਕਹਿਣ ਡਿਆ ਕਹਿੰਦਾ ਗੁਰੀਵੀਰ ਪਿੰਡ ਆਪਣੇ ਜਾਊਗਾ ਤੇ ਮੈਂ ਫੇਰ ਤੁਹਾਡੇ ਘਰੇ ਆਉਣਾ ਇਹ ਭਰਾ ਹੈਗਾ ਗੁਰੀ ਭਾਅ ਇਦਾਂ ਨਹੀਂ ਤੂੰ ਤੁਹਾਡੀ ਯਾਰੀ ਫਿੱਕ ਪਾਉਂਦਾ ਇਹਨੂੰ ਕਿਹੜੀ ਤੂੰ ਤੇ ਉਹ ਗੱਲ ਕਹਿਣ ਡਿਆ ਤੂੰ ਤੇ ਇਹ ਗੱਲ ਕਹਿਣਾ ਕਿ ਜਾਵੇ ਮੈਂ ਕਿਸੇ ਹੋਰ ਕਾਰਨ ਕਰਕੇ ਗਿਆ ਬੂਦੀ ਗੁਰੀਵੀਰ ਸਮਝ ਗਏ ਬੂਦੀ थार नू वील पवाउणा थार केड़ी वाली नू पवाउण लगे तुहानू कल दसा ये फिलहाल अहीं चले आं यार नी फिलहाल घरे पहुंच गए बोरी बिस्तरा करिए पैक ਅਤੇ ਅੱਜ ਮੈਂ ਚੱਲਿਆ ਜੇ ਮਿੱਤਰੋ ਚੰਡੀਗੜ੍ਹ ਨੂੰ ਚੰਡੀਗੜ੍ਹ ਮੈਂ ਚੱਲਿਆ ਵੀ ਕਿਤਾ ਮੈਂ ਤੁਸੀਂ ਘਰੇ ਜੇ ਤੁਸੀਂ ਗੁਰੀਵੀਰ ਅਤੇ ਮਾਂ ਵੀ ਤੁਸੀਂ ਘਰੇ ਜੇ ਤੁਹਾਨੂੰ ਤੁਹਾਨੂੰ ਨਵਾਂ ਏ ਸੀ ਲਵਾਤਾ ਆ ਤੁਸੀਂ ਏ ਸੀ ਥੱਲੇ ਸੌ ਹੈ ਤਾਈ ਬਸ ਠੀਕ ਹੈ ਬੂਹਾ ਖੋਲੋ ਤਾਂ ਗਾਡੀ ਜਾਂਦਾ ਲਈਏ ਗਾਡੀ ਚਲੋ ਜੀ ਮੈਂ ਵੀ ਮਿੱਤਰਾ ਗੱਲ ਇੱਦਾਂ ਵਾ ਕਿ ਸਰੀਏ ਦੇ ਉੱਤੋਂ ਟਾਇਰ ਪੱਟਣ ਦਾ ਖਤਰਾ ਹੈਗਾ ਆ ਆਹ ਵੀਲਾਂ ਦੇ ਨਾਲ
ਤੇ ਗੱਡੀ ਆਪਾਂ ਮਾਂ ਵੀਰਾਂ ਨੂੰ ਦੇ ਜਾਣੀ, ਇਹਨਾਂ ਨੂੰ ਕਹਿਣਾ ਕਿ ਤੁਸੀਂ ਗੱਡੀਆਂ ਦੋਵੇਂ ਧਵਾ ਦਿਓ ਅਤੇ ਕੱਲ੍ਹ ਨੂੰ ਗੱਲਾਂ ਕਰਾ ਦਿਓ ਪੰਪ ਇਹਨਾਂ ਨੂੰ ਲਿਆ ਤਾ ਆ ਧੋਣ ਵਾਲਾ, ਉਹ ਕਿਰਪੋਰਟ ਕਰਾ ਦਿਓ ਸਵੇਰੇ ਇਹਨੂੰ ਗੱਡੀਆਂ ਧੋਣ ਨੂੰ ਕਹਿ ਦੇਣਾ ਕਿ ਗੱਡੀਆਂ ਧੋਤਾ ਕਹਿੰਦਾ ਸਵੇਰੇ ਕੰਮ ਇਹਨਾਂ ਨੂੰ ਦੋ ਚਾਰ ਮੈਂ ਦੱਸ ਜਾਣੇ ਕਿ ਵਿਹਲੇ ਕਿਤੇ ਸੈਰ ਸਪਾਟੇ ਨਿਕਲ ਨਾ ਜਾਣ, ਇਹਨਾਂ ਨੂੰ ਸਵੇਰੇ ਕੰਮ ਦੋ ਚਾਰ ਦੱਸ ਕੇ ਅਤੇ ਫਿਰ ਹੀ ਆਪਾਂ ਜਾਣਾ। ਇਹ ਸਰਪੰਚ ਆਪਣੀ ਗੱਡੀਆਂ ਨੂੰ ਰੱਬ ਵੱਲੋਂ ਬਖਸ਼ੀ ਆ, ਜਿਹੜਾ ਵੀਲ ਪਾ ਦੀ ਉਹ ਸੋਹਣਾ ਲੱਗਦਾ ਹੈ। ਆਈ ਨਾ ਲੁੱਕ ਨਿਕਲ ਕੇ ਜਦੋਂ ਮੈਂ ਲਾਈਟਾਂ ਲੂਟਾਂ ਲਵਾ ਤੀਆਂ ਟਾਇਰਾਂ ਦੇ ਵਿੱਚ ਹੀ ਵੇਖੀਆਂ ਗੱਡੀ ਗੱਡੀ ਜੈਂਬਰ ਲੱਗਦੀ ਹੈ ਬਾਬੇ ਦੀ ਮਿਹਰ ਦੇ ਨਾਲ। ਬਸ ਇੱਕ ਹਫ਼ਤਾ ਰੁਕੋ ਵੇਖੀ ਗੱਡੀਆਂ ਦੀ ਮੈਂ ਕਿੱਦਾਂ ਤਸੱਲੀਆਂ ਕਰਾਉਂਦਾ, ਮੈਂ ਟਰੈਕਟਰ ਦੀ ਮੋਡੀਫਿਕੇਸ਼ਨ ਕਰਾਉਣੀ ਹੈ। ਸਰਪੰਚ ਨੇ ਕਰਾਈ ਹੁਣ ਢਿੱਲ ਵਾਲੀ ਮੋਡੀਫਿਕੇਸ਼ਨ, ਵੇਖੇ ਗੁਰੀ ਵੀਰ ਆਪਾਂ ਦੋਵਾਂ ਕਰਾਉਣੀ ਆ ਇਹੋ ਜਿਹੀ ਲੰਬ ਕੱਢਾਂਗੇ ਨਾ ਵੇਖੀ ਛਤਰੀ ਛੁਤਰੀ ਕਿਹੜੇ ਤੋਂ ਲਾਉਂਦੇ ਉਹਨੂੰ, ਇਹਨੂੰ ਵਿਹਲੇ ਆਉਣ ਦਾ ਟਾਈਮ ਨਹੀਂ ਲੱਗਣ ਡਿਆ, ਬਿਜੀ ਚੱਲਣ ਡਿਆ ਸ਼ਡਿਊਲ ਸਾਡਾ। ਵੇਖੀ ਸਰਪੰਚ ਤੂੰ ਵੀ ਬਹਿ ਬਹਿ ਵੇਖੇਂਗੇ ਤਾਂ ਇਹਨੂੰ, ਇਹ ਕਰਾ ਕੇ ਲਿਆਈ ਆ ਹੈ ਕਿ ਤੂੰ ਆਪੇ ਕਰਾਏਗਾ ਪੈਸੇ ਦੇ ਦੀ ਤੈਨੂੰ। ਬਸ ਠੀਕ ਹੈ ਯਾਰ, ਕਿ ਅਸੀਂ ਕਰਾਉਂਦੇ ਹਾਂ ਆਪਣੇ ਹਿਸਾਬ ਨਾਲ। ਚੰਗਾ ਬਈ ਮਿੱਤਰੋ, ਬਾਏ ਬਾਏ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਅਤੇ ਬਸ ਤੁਸੀਂ ਖਿੱਚ ਕੇ ਰੱਖੋ ਕੰਮ, ਹੁਣ ਇੱਦਾਂ ਹੀ ਯਾਰ ਕਮੈਂਟਾਂ ਵਾਲਾ ਆਪਾਂ ਦੇ ਵਲੌਗਾਂ ਦੀਆਂ ਧੁੱਕੀਆਂ ਮਿਲਦੇ ਆਉਣ ਡੇ ਹਾਂ ਹੁਣ। ਤਾਂ ਬਸ ਇੱਦਾਂ ਹੀ ਰੋਜ਼ ਦੀ ਰੋਜ਼ ਨਵਾਂ ਕੰਟੈਂਟ ਤੁਹਾਡੇ ਸਾਹਮਣੇ ਤੁਹਾਨੂੰ ਵੇਖਣ ਨੂੰ ਮਿਲ ਹੀ ਜਾਣਾ ਵਾ। ਅਤੇ ਕੱਦੂ ਵਾਲੇ ਵਲੌਗ ਤੁਸੀਂ ਸਾਰੇ ਕਹਿੰਦੇ ਨੇ ਲੱਗਦਾ ਬਣਾਉਣੇ ਨਹੀਂ ਇਹ ਵਾਰ, ਜੇ ਬੜੇ ਕਮੈਂਟ ਇਹੋ ਜਿਹੇ ਆਉਂਦੇ ਵੀਰਾਂ ਦੇ ਲੱਗਦਾ ਕੈਂਸਲ ਜੇ ਉਹ ਡਾਰਲਿੰਗ ਵਾਲਾ ਕੋਲ ਵੇਖਣਾ ਪੈਂਦਾ ਵਾ, ਪਰ ਇਹ ਆ ਆਉਣਗੇ ਜ਼ਰੂਰ ਹੈ ਨਾ। ਕੋਈ ਵੀ ਚੀਜ਼ ਆ ਜਿਹੜੀ ਗੱਲ ਕਹਿਤੀ ਲੇਟ ਜ਼ਰੂਰ ਹੋ ਸਕਦੀ ਆ ਪਰ ਕਰਾਂਗੇ ਜ਼ਰੂਰ। ਬਸ ਇਹ ਆ ਕਿ ਥੋੜ੍ਹਾ ਜਿਹਾ ਦਿਨ ਵੇਟ ਕਰਨੀ ਪੈਣੀ ਤੁਹਾਨੂੰ ਹੋਰ। ਅਤੇ ਬਾਕੀ ਜਿਹੜੇ ਭਰਾ ਸਨੈਪਚੈਟ ਇੰਸਟਾਗ੍ਰਾਮ 'ਤੇ ਨਹੀਂ ਫੋਲੋ ਕਰਦੇ ਉੱਧਰ ਵੀ ਕਰਕੇ ਰੱਖੋ, ਕਿਉਂਕਿ ਉੱਧਰ ਵੀ ਕੁਛ ਨਾ ਕੁਛ ਚੀਜ਼ ਪਾਉਂਦੇ ਹੀ ਰਹੀਦਾ ਵਾ। ਅਤੇ ਫੇਸਬੁੱਕ 'ਤੇ ਛੋਟਾ ਅਕਾਊਂਟ ਆਪਾਂ ਬਣਾਇਆ ਵਾ, ਉਹ ਵੀ ਤੁਹਾਨੂੰ ਦੱਸਾਂਗੇ ਥੋੜ੍ਹੇ ਦਿਨ ਤੱਕ। ਅਤੇ ਯੂਟਿਊਬ 'ਤੇ ਜਿਹੜੇ ਵੀਰਾਂ ਨੇ ਸਬਸਕ੍ਰਾਈਬ ਹੁਣ ਤੱਕ ਨਹੀਂ ਕੀਤਾ ਬਹੁਤ ਜ਼ਿਆਦਾ ਮਾੜੀ ਗੱਲ ਆ, ਬਲੌਗ ਤੁਸੀਂ ਵੇਖ ਲੈਂਦੇ ਜੇ ਨਾ ਤੁਸੀਂ ਕਮੈਂਟ ਕਰਦੇ ਨਾ ਤੁਸੀਂ ਲਾਈਕ ਕਰਦੇ ਜੇ, ਬੜੀ ਜ਼ਿਆਦਾ ਗਲਤ ਗੱਲ ਆ ਹੈ। ਅਤੇ ਖਿੱਚ ਕੇ ਰੱਖੋ ਮੇਰਾ ਭਰਾ ਕੰਮ, ਮਿਲਦੇ ਹਾਂ ਫਿਰ ਕੱਲ੍ਹ ਨਵੇਂ ਬਲੌਗ ਦੇ ਨਾਲ। ਹਾਂਜੀ ਸਰਪੰਚ ਸਾਹਿਬ ਜਾਣਾ ਚੰਡੀਗੜ੍ਹ, ਠੀਕ ਹੈ ਜਾਣਾ ਮੇਰੀ, ਬਾਏ ਬਾਏ, ਜੀਂਦੇ ਬਾਦ ਰਹੋ, ਨੇਰੇ ਲਓ, ਮਿਲਦੇ ਹਾਂ ਫਿਰ।